जस टीवी देख रहे हो तुसी, मैं केपी सिंह तुहाडा स्वागत करता। 1984 जदों सिख कतलेआम होया सीगा, उस कतलेआम तो लैके अज तक अदालतां दीआं दहलीज़ां ते बड़े लंबे चक्कर लगते रहे हैं। तो शायद ये चीज़ां बोलदिआं बोलदिआं साडी जबान भी साडा साथ नहीं दिंदी, क्योंकि अदालतां इंसाफ नहीं दिंदिआं ते पीड़ित है वह विच्चों मरदे भी जा रहे हैं। गवाह है जिहड़े वह भी मर रहे हैं, गवाहां नूं मुकराया भी जा रहा है। इस सब दे विचाले एक फैसला आता है 34 साल बाद। महिपालपुर केस का यह पूरा मामला जिहड़ा वह अगे रखा जाता है, एक केस है जिहड़ा वह रीओपन किया जाता है। उस दे विच दो दोषियों नूं सज़ा सुनाई जाती है, एक नूं फांसी एक नूं उम्र कैद। असीं इक्को सवाल पुछांगे, 34 साल बाद एक फैसला आया, तसली कदों होगी? चौंती साल बाद अजे भी बहस क्यों करनी पै रही है? तुहानू उन्हां बिंदुआं बारे दस दिए जिन्हां करके बहस करनी पै रही है। 34 साल बाद सिख कौम नूं अदालती फैसले ने थोड़ी राहत दित्ती है। 1984 सिख कतलेआम के महिपालपुर मामले में वड्डा फैसला सुनाया। अवतार सिंह ते हरदेव सिंह के कतल का यह पूरा मामला है, तो दोषी यशपाल सिंह नूं फांसी ते नरेश सहरावत नूं उम्र कैद की सज़ा सुनाई गई। अदालत ने दोनों दोषियों नूं 35-35 लाख रुपए जुर्माना भी लगाया। पटियाला हाउस कोर्ट ने यह सज़ा सुनाई है। पहला सज़ा ते फैसला राखवां रखा गया सी, क्योंकि मैडिकल रिपोर्ट का हवाला दिता गया सी, दोषियों ने दिता सीगा ते कोर्ट में अपील की सी। फैसले दौरान कोर्ट के अंदर ते बाहर सख्त सुरक्षा रखी गई। पटियाला हाउस कोर्ट के जज अजय पांडे ने तिहाड़ जेल में फैसला सुनाया। फैसले तो बाद पीड़ितों की मांग है जी, वह है कि सज्जन टाइटलर भी मिले सज़ा तो मिलेगी शांति। सिख जथेबंधियों ने मांग की है वड्डे मगरमच्छा सज़ा मिलनी चाहिए है। SIT का धन्यवाद करते हैं। पीड़ित पक्ष के दोषी दोवों वालों हाईकोर्ट में अपील करने की तैयारी की जा रही है। सवाल एक ही पूछेंगे, सवाल असं ये पूछेंगे, 34 साल बाद पटियाला हाउस कोर्ट का फैसला पीड़ित के जख्मों पर कितना मलम लायका? इस सवाल से असं बहस करा। पैनल साडा मौजूद है, उन्होंने तुहाडा तारफ करा रहे हैं। HS कोहली, ये 1984 का वो दर्द हंडा चुके है, तो एक वड्डे मामले दे विच एक गवाह भी है कि है इन्हों की गवाही कितनी अहमियत रखती है कि सज्जन कुमार के लिए, इन्हों तो समझने की कोशिश करा कि इस मामले बारे HS कोहली की कहेंगे वो भी समझने की कोशिश करा। कोहली साहब थोड़ा बहुत स्वागत है, थोड़े दर्द में असं सारे शामिल। डाटक दर्शन चलो, सिख बुद्धिजीवी ने यह 1984 बड़े नेड़े उन्होंने देखा है, इन्होंने अपन लिखतों में भी कई बार जिक्र किया है। डाटक दर्शन चलो, थोड़ा बहुत स्वागत है। सरबजोत साहब भी ये श्रोमणी अकाली दल तो है, साहब जी थोड़ा बहुत स्वागत है। संतोख सिंह सलाना आम आदमी पार्टी तो ने, सलाना साहब थोड़ा बहुत स्वागत है। तो HS बाट साहब सीनियर वकील ने, इन्हों समझने की कोशिश करा हर पहलू कि अदालतां इन्ना वक्त क्यों लगा रही हैं। बाट साहब थोड़ा बहुत स्वागत है। सब तो पहला मैं रिएक्शन कोहली साहब थोड़े तो लेना चाहूँगा। कोहली साहब, कुछ राहत महसूस हुई है इस फैसले तो बाद? बिल्कुल, एक आस की किरण जागी है कि असें भी विक्टम जेने इंसान आ, असी अपने आप नू हजे तक दे जेड़ा 34 साल का सफ़र है ये असी अपने आप नू इंसान नहीं सी समझ पा रहे। एक काला हिरण उहदा केस चल जांदा है, फैसले भी हो जांदे है। इंदिरा गांधी जेड़ी मरदी है 1.5 साल दे विच उहनू न्याय मिल जांदा है, ते जेड़े विक्टम हन वह 34 साल तक अड्डियां रगड़ रगड़ के चिट्टे दिने होए जेड़ा नरसहार दी अखी देखे गवाह सड़कां दे उत्ते रुल रहे हैं, सरकारां अगे रुल रहे हैं, हर तरफ तो सानू डीमोरलाइज किया जा रहा सीगा। लेकिन आज एक आस दी किरण जगी जांदी है। आस दी किरण किने जगाई है? अदालत ने जगाई है, जां उन्हां वकीलां ने जगाई है, जां जथेबंदियां ने जगाई है, जां उन्होंने जगाई है जिन्होंने SIT बनाई सी? इस तां जी SIT बनाई सी जिहड़ी, उह ते बनाई सीगी अरविंद केजरीवाल ने। मेरा केस उस फाइल दे विच लग्गिया सी, लेकिन कुछ महीनों बाद ही BJP की गौरमेंट ने वो SIT अपने कब्जे विच लै ली, तो उस फाइलों के लगे हुए केस तो मेरा केस जिहड़ा है शुरू हो गया। और हुण जिहड़ा मेरा केस थलवी अदालत तो हुंदा होया, हाई कोर्ट तो हुंदा होया, सुप्रीम कोर्ट तक पहुँच चुका है। ठीक है कोहली साहब, मैं वापस आऊँगा थोड़े को। सर जो साहब जी, थोड़े लीडर तो क्रैडिट लै रहे हैं, क्रैडिट लैण वास्ते पूरा मामला तुसीं चक दिओ ਜਾਂ ਅਸਲ ਵਿੱਚ ਤੁਹਾਡੀ ਇਹਨਾਂ ਪੀੜਤਾਂ ਨਾਲ ਹਮਦਰਦੀ ਹੈ? ਇਹ ਕ੍ਰੈਡਿਟ ਲੈਣ ਵਾਲੀ ਕੋਈ ਗੱਲ ਨਹੀਂ, ਇਹੋ ਜਿਹੇ ਜਿਹੜਾ ਐਡਾ ਕਤਲੇਆਮ ਹੋਇਆ ਸਿੱਖਾਂ ਦਾ ਪੰਜਾਬੀਆਂ ਦਾ NDA ਗਵਰਨਮੈਂਟ ਉਹਦੇ ਵਿੱਚ ਪੜ੍ਹ ਲਓ ਸਾਬੀ ਸਾਹਿਬ, ਇਹ ਮਤਲਬ ਕਹਿਣਾ ਚਾਹੀਦਾ, ਮੈਂ ਤਾਂ ਸਾਹਮਣੇ ਚੀਜ਼ਾਂ ਰੱਖ ਕੇ ਤੁਹਾਨੂੰ ਨਹੀਂ, ਚਲੋ ਉਹ ਤਾਂ ਕਹਿ ਰਹੇ ਨੇ, ਮੇਰਾ ਫੈਸਲਾ ਸਵਾਗਤ ਕਰ ਰਹੇ ਨੇ ਸਾਰੇ ਹੀ, ਸਾਰੇ ਲੀਡਰ ਜਿੰਨੇ ਵੀ ਨੇ ਅਦਾਲਤੀ ਫੈਸਲਾ ਕਿਤੇ ਟਵੀਟ ਕਰ ਰਿਹਾ,
देखो दिल्ली गुरुद्वारा प्रबंधक कमेटी ने बड़ी वड्डी लड़ाई लड़ी है, जिन्ना योगदान पा सकदी उन्होंने दिलों एक हमदर्दी के तौर पर नहीं, मैं समझदा अपना फर्ज ही निभाया, फर्ज ड्यूटी बनती सी उन्होंने, कोई ये नहीं मैं समझदा भी कोई ये जिन्ना करना सी ड्यूटी की है तो उन्होंने प्रोपर फर्ज निभाने की कोशिश की है। तो पिछले समय के हर बार जिथे तरीकां पैंदियां रहियां नाल गवाहां दे जांदे रहे ने, जिन्ने उत्थे सीगे साडे मैंबर श्रोमणी कमेटी दे दिल्ली वाले, उन्होंने समझदा मैं समझदा सब तो वड्डा रोल उत्थे उन्होंने निभाउण च अदा किया वा। अते अज इस गल का मैं उस जज साहब का धन्नवाद करदा, जिहड़ी अज एक मैं समझदा भी थोड़ी बहुती राहत मिली है, जे बहुत वड्डा पिछे बाकी है, पर अज एक आस दी किरण जग पई है भी आने वाले दिनों दे विच वड्डे मगरमच्छ हो जरूर कब होणगे दे विच। इन्हां दा इह सेहरा लैणा बनदा है क्या, इन्हां ने पीड़ितां दे नाल फर्ज निभाया ते इन्हां नूं इह गल कहिण दा हक हैगा कि एनडीए गवर्नमेंट ने इस फैसले दे विच बड़ी वड्डी भूमिका अदा कीती है, सरकार ने एस आई टी का गठन किया, इन्हों का यह भी रिएक्शन हैगा कि साढ़े वकील है जो लगातार लगे रहे, इन्हों धन्यवाद करना बनता कि नहीं, सियासत ना करियो। असं स्वागत करते हैं फैसले का, जेडे जज ने यह फैसला दिता कितने ना कितने सिखां दे जख्मां ते मलम लाने की कोशिश की है, पर 34 साल बाद एक कोर्ट जिहड़ी लोअर कोर्ट है वह फैसला सुनाउंदी है 34 साल बाद, जिहड़े वकील इस केस नूं हैंडल करदे सी। तुसीं मेरे सवाल दा जवाब क्या है, मेरे सवाल दा जवाब क्यों नहीं दिंदे, असीं इह सियासत तों उपर उठ के गल कर सकदे हां कि नहीं कर सकदे हां? मैं तुहानूं सवाल बड़ा सिंपल कीता, मैं सवाल इह सिंपल कीता कि किहनूं धन्नवाद करना चाहीदा, मैं तुहाडी गल दा जवाब देणा, मैं आ जाऊंगा उह तुहाडे सियासत वाले पॉइंट ते वी आ जाऊंगा, मैनूं पता उस पॉइंट ते आउणा, तुसीं मैनूं इस गल इस सवाल दा जवाब दे सकदे हो? नहीं बणदी, भजदड़ मची हो, इधर उधर पीड़ित बाहर खड़े हो, अंदर सुरक्षा का मुआयना किया जा रहा हो, केसा बनता यह भजदड़ बनती है? मैं नहीं समझता भी एड्डी वड्डी कोई गल सी कि जिहदे विच बहुत ही वड्डा कोई सिक्योरिटी का इशू सी, जां बहुत वड्डे लीडर सी उस वेले किसी पोलीटिकल पार्टी के सियासी धिर दे, जां इन्हां दी बहुत वड्डी कोई बैक सी, मैनू इहदे विच कोई लग नहीं रहा। मैनू इह लग रहा है कि जिहड़ा इह अणजाणे दे विच जां किते ना किते नर्वसनैस जिहड़ी है प्रशासन दी उन्हां दी सी कि इहो जिहा जिहड़ा माहौल जिहड़ा बनाया गया। रोज़ ही फैसले होंदे ने, रोज़ ही फैसले होंदे ने, रोज़ ही सजावां होंदियां ने, फांसी दे केस भी जिहड़े है वह मतलब सजावां कैपिटल पनिशमेंट भी मिलती है, उम्र कैद भी जिहड़ी है मिलती है, पर इस इशू दे विच जिहड़ा वा इस नूं पता नहीं क्यों मैं नहीं समझदा कि इहो जी कोई वड्डी गल सी कि इस नूं बहुत वड्डा जिहड़ा थप्पड़ मारिया गया दोषी नूं इस तों पहलां, उस करके तां नहीं इह ज़्यादा सावधानी वरतण दी जरूरत सी? चलो वैसे तो जे असी कही थप्पड़ मारना तो वैसे गलत सी, सारिया ने साडे सामने आया भी यहोजी जिहड़ी है कोई चीज़ नहीं, पर उहदे च कंट्रोवर्सी है कि की प्रवोक किया गया उन्होंने कि नहीं किया गया, पर चलो फिर भी जे इहदे विच उन्होंने सुहरदगी वरतदी है, जे उन्होंने कॉशन वरत्या वा तो आपां इस इशू नूं ए नहीं बनाउणा चाहीदा कि जे उन्होंने सिक्योरिटी करती है बना दिती है तो इशू नहीं है। मेन इशू जिहड़ा अज दा इह है कि इह सजावां दा सिलसिला जिहड़ा शायद अज तो शुरू हो के लोग जिहड़े लोग है ये तो बेचारे लगता कि एक समुद्र दे विच घोगिया वांगू होण जां बहुत छोटे जिहड़ियां मच्छियां होण, जिहड़े इहदे मगरमासी जिहड़े जिहड़े इहदे मास्टरमाइंड सी जिन्हां ने सारा कुछ कराया, जिन्ना चिर तक कानून का हथ उत्थों तक नहीं पहुँचता यह हिंदुस्तान की डेमोक्रेसी के उत्ते एक कलंक रहेगा, हिंदुस्तान का जिहड़ा जुडिशियल सिस्टम है ਉਹਦੇ ਉੱਤੇ ਕਲੰਕ ਰਹੂਗਾ। ਫਿਰ ਵੀ ਇਹਦਾ ਸਵਾਗਤ ਸਾਨੂੰ ਕਰਨਾ ਚਾਹੀਦਾ, ਬਹੁਤ ਬਹੁਤ ਅਹਿਮ ਗੱਲ ਹੈ। ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ ਡਾਕਟਰ ਗੁਰਦਰਸ਼ਨ ਸਿੰਘ ਢਿੱਲੋਂ ਸਮਝਣ ਦੀ ਕੋਸ਼ਿਸ਼ ਕਰਕੇ 34 ਸਾਲ ਬਾਅਦ ਇੱਕ ਫੈਸਲਾ ਆਇਆ ਅਤੇ ਅਸੀਂ ਕ੍ਰੈਡਿਟ ਵਾਰ ਦੇ ਵਿੱਚ ਪੈ ਗਏ ਹੈਗੇ ਹਾਂ। ਤਸੱਲੀ ਕਦੋਂ ਮਿਲੇਗੀ? ਤਸੱਲੀ ਉਦੋਂ ਮਿਲੇਗੀ ਜਦੋਂ ਸਾਰੇ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਜਾਂ ਫਾਂਸੀ ਦੇ ਰੱਸਿਆਂ 'ਤੇ ਲਟਕਾਇਆ ਜਾਵੇਗਾ। ਤਸੱਲੀ ਉਦੋਂ ਮਿਲੇਗੀ, ਉਦੋਂ ਕ੍ਰੈਡਿਟ ਲੈ ਲਿਓ, ਅੱਜ ਕ੍ਰੈਡਿਟ ਲੈਣ ਦਾ ਮੌਕਾ ਨਹੀਂ ਹੈਗਾ, ਅੱਜ ਇਸ ਲੜਾਈ ਨੂੰ ਅੱਗੇ ਲਿਜਾਣ ਦਾ ਮੌਕਾ ਹੈਗਾ। ਬ੍ਰੇਕ ਤੋਂ ਵਾਪਸ ਆ ਕੇ ਸਾਰੇ ਸਵਾਲ ਪੁੱਛੂੰਗਾ ਜ਼ਰੂਰ। 34 ਸਾਲ ਬਾਅਦ ਪਟਿਆਲਾ ਹਾਊਸ ਕੋਰਟ ਦਾ ਫੈਸਲਾ, ਪੀੜਤਾਂ ਦੇ ਜ਼ਖਮਾਂ 'ਤੇ ਕਿੰਨਾ ਮਲਮ ਲਾਇਕਾ। ਖਾਸ ਪੈਨਲ ਸਾਡਾ ਮੌਜੂਦ ਹੈਗਾ, ਉਹਨਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਡਾਕਟਰ ਗੁਰਦਰਸ਼ਨ ਚਲੋ ਮੈਂ ਤੁਹਾਡੇ ਕੋਲ ਸਵਾਲ ਲੈ ਕੇ ਆਉਣਾ ਚਾਹੁੰਦਾ ਸੀਗਾ ਅਤੇ ਲੈ ਕੇ ਵੀ ਆ ਰਿਹਾ, ਪਰ ਮੈਂ ਇੱਕ ਨਾਲ ਦਰਸ਼ਕਾਂ ਜ਼ਰੂਰ ਦੱਸ ਦੇਵਾਂ, ਕਾਂਗਰਸ ਦਾ ਨੁਮਾਇੰਦਾ ਸਾਡੇ ਕੋਲ ਨਹੀਂ ਪਹੁੰਚਿਆ ਗਾ। ਕਾਂਗਰਸ ਦਾ ਨੁਮਾਇੰਦਾ ਇਸ ਕਰਕੇ ਨਹੀਂ ਪਹੁੰਚਿਆ, ਹਾਲਾਂਕਿ ਉਹਨਾਂ ਦੇ ਕੁਝ ਰੁਝੇਵੇਂ ਵੀ ਹੈ,
पर इस सब के विचाले कांग्रेस इतने किहड़े मुँह नाल आवेगी सवाल यह भी है तो उस सब के नाल सवाल बाकी पार्टियां ते भी है कि होरां पार्टियां ते क्योंकि कांग्रेस के नाल होरना पार्टियां ने जिहड़ा ये इकट्ठा सारा कुछ किया है उन्होंने बड़े सवाल है कि जो दोष तय होने उन्होंने भी सवाल पूछा जरूर पर इन मामलों में उन्होंने नाम भी होते हैं डॉक्टर कृष्ण चलो इस पूरे मामले में किस तरीके समझा जाए पटियाला हाउस का एक फैसला होता है इस फैसले तो बाद सिख कौम कहती है इंसाफ की किरण जी हूँ जागती है देखो ये फैसले बारे जो मैं पहला पता लग्या अज ही तो मेरा एक गट रिएक्शन सी टू लिटल टू लेट इन्ना थोड़ा है और इन्नी देर बाद होया सवाल या दो बंदियां नूं जिहड़े कल्प्रिट हैगे दोषी हैगे एक नूं सजाए मौत मिली है एक नूं उम्र कैद मिली है यही चीज़ जे 34 साल पहला दिती जांदी एक क्वेश्चन है मेरा इस जुडिशरी दे उत्ते तां उह 34 साल उह बंदा जिंदा रहा दोने बंदे 34 साल जिंदा रहे एक जेलां तों बाहर रहा जिसनों उम्र कैद आ दूसरे बंदे नूं सजाए मौत आ उसने अपने दोनों ने 34 साल आजाद परिंदियां दी तरह अपना ऐशो आराम की जिंदगी बतीत की जदकि जिन्होंने मारिया वो पता नहीं किन्नी जवानी दे विच और किड्डे बड़े उन्होंने टब्बरां दे टब्बर रोल के मर गए यही सज़ा मैं समझदा एक सलाहरा ऑन द नेम ऑफ फेयरनेस ऑफ द जुडिशरी ऑफ इंडिया कि तुसी 34 साल उस बंदे नूं राहत दिती आ यू हैव गिवन ए रिलीफ टू बोथ ऑफ दीज कल्प्रिट्स 34 साल उन्होंने अपनी जिंदगी ऐशो आराम की गुजर की 34 साल पहला उन्होंने फांसी लगनी चाहिए सी 34 साल पहले उम्र कैद होती अज तक तुसी कल्ले कल्ले कोर्ट ते सवाल चुक रहे मैं कोर्ट दे उत्ते एक पूर रिफ्लेक्शन समझदा इन व्यू ऑफ दिस पनिशमेंट मैं समझदा डेट लो पर पूरे पूरे सिस्टम नु सानू गुनहगार समझना पौगा ना सारे सिस्टम नु जिन्होंने बसंत विहार थाने विच एफआईआर दर्ज कीती उस केस दी पैरवाई जदों हुंदी है वो केस बंद कर दित्ता जांदा केस रीओपन हुंदा फिर सारे सिस्टम नु दोषी ठहराओ ना जुडिशरी एक पार्ट है सारे सिस्टम दा सारा सिस्टम जिम्मेवार आ सारे सिस्टम ने इस दे विच गंद फैलाया और सारे जिम्मेवार आ मैं समझदा नरसिम्हा राव जिम्मेवार आ उस नु मौत तो उपरंत उस दी ट्रायल होनी चाहिए उस बंदे दी जिस बंदे ने बतौर हो तुसी नरसिम्हा राव दा ट्रायल मांगदे हो मैं नरसिम्हा राव दा ट्रायल नरसिम्हा राव दा ट्रायल हो सकदा ਇਹ ਤਾਂ ਜੀ ਇੱਕ ਕੰਟਰੋਵਰਸ਼ੀਅਲ ਮੈਟਰ ਹੈ ਕਿ ਕੀ ਬੰਦੇ ਦੇ ਮਰਨ ਤੋਂ ਬਾਅਦ ਆਮ ਤੌਰ 'ਤੇ ਤਾਂ ਇਹ ਹੁੰਦਾ ਕਿ ਬੰਦਾ ਮਰ ਗਿਆ ਅਤੇ ਉਹਦੇ ਖਿਲਾਫ ਕੋਈ ਵੀ ਜਿਹੜੀ ਪ੍ਰੋਸੀਡਿੰਗ ਕੋਰਟ ਪ੍ਰੋਸੀਡਿੰਗ ਹੈ ਉਹ ਖਤਮ ਸਮਝੀਆਂ ਜਾਂਦੀਆਂ ਕਿਉਂਕਿ ਇੱਕ ਕਾਨੂੰਨ ਹੈ ਇੱਕ ਲਾਅ ਹੈ ਕਿ ਜੇ ਵੀ ਤੁਸੀਂ ਕਿਸੇ ਨੂੰ ਕੰਡੈਮ ਕਰਨਾ ਤੇ ਯੂ ਕੈਨ ਨਾਟ ਕੰਡੈਮ ਹਿਮ ਡਾਟ ਲੋ ਮਾਫ ਕਰਨਾ ਮੈਂ ਤੁਹਾਨੂੰ ਵਾਲੇ ਪੇ ਲੈ ਕੇ ਜਾ ਰਿਹਾ ਜੇ ਨਰਸਿਮਹਾ ਰਾਵ ਦੇ ਬਾਰੇ ਗੱਲ ਕਹਿ ਰਿਹਾ ਤੇ ਕੱਲ ਨੂੰ ਰਜੀਵ ਗਾਂਧੀ ਬਾਰੇ ਵੀ ਕਹਿਣਗੇ ਬਹੁਤ ਸਾਰੇ ਜਿਹੜੇ ਉਹ ਹੋਣਗੇ ਇਹ ਤਾਂ ਸਾਰੀ ਹੈ ਫਿਰ ਉਸ ਤੋਂ ਬਾਅਦ ਵੀ ਜੇ ਇਸ ਤਰ੍ਹਾਂ ਜ਼ਿੰਮੇਵਾਰੀਆਂ ਠਹਿਰਾਉਣ ਲੱਗੇ ਤਾਂ ਫਿਰ ਤਾਂ ਵਾਜਪਾਈ ਵੀ ਜਿਹੜਾ ਵਾ 6 ਸਾਲ ਲਈ ਪ੍ਰਾਈਮ ਮਿਨਿਸਟਰ ਰਿਹਾ ਉਹ ਵੀ ਉਹਦੇ ਰਾਜ ਦੇ ਵਿੱਚ ਇੱਕ ਅਣਗਹਿਲੀ ਕਰਨਾ ਵੀ ਇੱਕ ਕਾਨੂੰਨ ਦੇ ਮੁਤਾਬਕ ਨਾ ਚੱਲਣਾ ਇਹ ਕਾਨੂੰਨ ਦੇ ਮੁਤਾਬਕ ਇੱਕ ਪ੍ਰੋਸੈਸ ਨੂੰ ਅੱਗੇ ਨਾ ਜਾਣ ਦੇਣਾ ਇਹ ਮੰਗ ਕੀਤੀ ਜਾ ਸਕਦੀ ਹੈ ਜੇ ਡਾਕਟਰ ਕਾਰਿਆ ਨਹੀਂ ਕੀਤੀ ਜਾ ਸਕਦੀ ਨਹੀਂ ਮੈਂ ਨਹੀਂ ਸਮਝਦਾ ਹੈ ਕਿ ਕਾਨੂੰਨ ਇਹਦੀ ਐਸੀ ਕੋਈ ਕਾਨੂੰਨੀ ਜਿਹੜੀ ਪ੍ਰੋਵੀਜ਼ਨ ਹੈ ਹਾਂ ਸਾਡੇ ਜਜ਼ਬਾਤ ਹੈ ਸਾਡੇ ਇਮੋਸ਼ਨ ਜ਼ਰੂਰ ਹੈ ਕਿ ਭਾਵੇਂ ਉਹ ਮਰ ਗਏ ਨੇ ਜਾਂ ਮਤਲਬ ਇਸ ਵੇਲੇ ਨਹੀਂ ਰਹਿ ਇਸ ਦੁਨੀਆ ਦੇ ਵਿੱਚ ਤੇ ਸਜ਼ਾ ਜਿਹੜੀ ਆ ਉਹਨਾਂ ਨੂੰ ਉਦੋਂ ਵੀ ਮਿਲਣੀ ਚਾਹੀਦੀ ਸੀ ਮਤਲਬ ਇਹ ਆ ਤੇ ਵਕੀਲ ਸਾਹਿਬ ਮੈਂ ਦੇ ਵਿੱਚ ਹੁੰਦੀ ਆ ਜਰਮਨੀ ਦੇ ਵਿੱਚ ਹੋ ਰਹੀਆਂ ਹੁਣ ਤੱਕ ਜਿਨ੍ਹਾਂ ਨੇ ਜਜ਼ਬਾਤ ਜ਼ਰੂਰ ਹੈ ਕੀਤੀ ਆ ਮਰ ਚੁੱਕੇ ਆ ਉਹਨਾਂ ਦੀਆਂ ਕਬਰਾਂ ਦੇ ਵਿੱਚੋਂ ਲਿਆ ਕੇ ਉਹਨਾਂ ਦੀ ਹੱਡੀਆਂ ਨੂੰ ਲਟਕਾਇਆ ਜਾ ਰਿਹਾ ਤਾਂ ਕਿ ਆਇੰਦਾ ਕੋਈ ਇਸ ਕਿਸਮ ਦੀ ਕੁਤਾਹੀ ਨਾ ਕਰੇ ਔਰ ਇਹ ਇੱਕ ਸਲਰ ਲੱਗੇ ਉਹਨਾਂ ਦੇ ਨਾਂ ਦੇ ਉੱਤੇ ਰਾਜੀਵ ਗਾਂਧੀ ਦੇ ਨਾਂ ਦੇ ਉੱਤੇ ਲੱਗੇ ਨਰਸਿਮਹਾ ਦੇ ਜਿਹੜਾ ਬਹੁਤ ਵੱਡਾ ਕਲਪ੍ਰਿਟ ਹੈ ਇਹ ਸਾਰੇ ਘਟਨਾਕ੍ਰਮ ਠੀਕ ਜਿਸ ਨੇ 3 ਦਿਨ ਲਗਾਤਾਰ ਫੌਜ ਤਾਇਨਾਤ ਰਹੀ ਔਰ ਆਰਡਰ ਨਹੀਂ ਕੀਤੇ ਠੀਕ ਹੈ ਮੈਂ ਆਉਂਗਾ ਤੁਹਾਡੇ ਕੋਲ ਡਾਕਟਰ ਲੋ ਤੁਸੀਂ ਮੰਗ ਕਰੋਗੇ ਸਰਵਿਸ ਸਾਹਿਬ ਜੇ ਡਾਕਟਰ ਲੋ ਨੇ ਮੰਗ ਚੁੱਕੀ ਹੈ ਦੇਖੋ ਢਿੱਲੋਂ ਸਾਹਿਬ ਦੀ ਗੱਲ ਜਿਹੜੀ ਹੈ ਬੜੀ ਜਾਇਜ਼ ਹੈ ਵੀ 34 ਸਾਲ ਇਸ ਗੱਲ ਨਾਲ ਮੈਂ ਸਹਿਮਤ ਹਾਂ ਵੀ 34 ਸਾਲ ਉਹ ਬੰਦੇ ਯਾਦ ਘੁੰਮਦੇ ਰਹੇ ਸਾਰੀ ਜ਼ਿੰਦਗੀ ਆਪਣੀ ਭੋਗ ਕੇ ਉਹਨੂੰ ਸਜ਼ਾ ਮਿਲੀ ਹੈ ਪਰ ਉਹਨਾਂ ਨੂੰ ਕੋਈ ਨਾ ਕੋਈ ਗੱਲ ਮਿਲੀ ਜਿਹੜੀ ਇਹਨਾਂ ਗੱਲ ਦੇਖੋ ਇਹ ਬਾਈ ਤੁਸੀਂ ਨਾ ਡਿਬੇਟ ਨੂੰ ਆਪਦੇ ਤਰੀਕੇ ਨਾਲ ਨਾ ਚਲਾਇਆ ਨਹੀਂ ਨਹੀਂ ਦੇਖੋ ਡਾਕਟਰ ਢਿੱਲੋਂ ਨੇ ਇੱਕ ਸਵਾਲ ਕੀਤਾ ਨਰਸਿਮਹਾ ਰਾਵ ਤੇ ਰਾਜੀਵ ਗਾਂਧੀ ਮੈਂ ਉਸੇ ਗੱਲ ਤੇ ਆ ਰਿਹਾ ਸੀ ਉਸ ਤੇ ਜਵਾਬ ਦੇ ਸਕਦੇ ਹੋ ਬਿਲਕੁਲ ਜੇ ਉਹ ਬਾਈ ਲਾ ਹੋ ਸਕਦਾ ਜਿਹਦਾ ਬਾਦਸ਼ਾਹ ਨੇ ਕਿਹਾ ਵੀ ਕਾਨੂੰਨੀ ਤੌਰ ਤੇ ਜੇ ਉਹ ਗੱਲ ਚੱਲ ਸਕਦੀ ਹੈ ਉਹ ਕਰਨੀ ਚਾਹੀਦੀ ਹੈ ਸੰਤੋਸ਼ ਸਲਾਣਾ ਉਹ ਕਰਨੀ ਚਾਹੀਦੀ ਹੈ ਤੁਸੀਂ ਇਸ ਗੱਲ ਨਾਲ ਇਤਫਾਕ ਰੱਖਦੇ ਹੋ ਮੈਂ ਇਸ ਗੱਲ ਨਾਲ ਇਤਫਾਕ ਨਹੀਂ ਰੱਖਦਾ ਮੈਂ ਚਾਹੁੰਦਾ ਵੀ ਜਗਦੀਸ਼ ਟਾਈਟਲਰ ਤੇ ਸੱਜਣ ਕੁਮਾਰ ਨੂੰ ਸਜ਼ਾ ਹੋਣੀ ਚਾਹੀਦੀ ਹੈ ਜਿਹੜੇ ਜਿਉਂਦੇ ਨੇ ਉਹ ਉਹਨਾਂ ਨੂੰ ਜੇ ਅੱਜ ਫਾਂਸੀ ਉਹ ਤਾਂ ਇਹ ਵੀ ਮਾਫ ਕਰਦੇ ਸਾਰੇ ਮਾਫ ਕਰਦੇ ਜਸਪਾਲ ਨੂੰ ਹੋ ਸਕਦੀ ਆ ਤਾਂ ਸੱਜਣ ਕੁਮਾਰ ਤੇ ਜਗਦੀਸ਼ ਟਾਈਟਲਰ ਨੂੰ ਹੋਣੀ ਚਾਹੀਦੀ ਸੀ ਇਹਦੇ ਨਾਲ ਨਾਲ ਆ ਉਹਨਾਂ 34 ਸਾਲ ਜਿਹੜੇ ਵਕੀਲ ਮੈਂ ਪਹਿਲਾਂ ਵੀ ਗੱਲ ਕਰਨ ਲੱਗਿਆ ਸੀ ਐਚ ਐਸ ਪੂਲਕਾ ਜੀ ਜਾਂ ਹੋਰ ਜਿਹੜੇ ਵਕੀਲ ਇਹ ਕੇਸਾਂ ਨੂੰ ਲੜਦੇ ਨੇ
ਉਹ ਜਵਾਨੀ ਤੋਂ ਬੁਢਾਪੇ ਚ ਆ ਗਏ। ਮੈਨੂੰ ਇੱਕ ਸਵਾਲ ਦਾ ਜਵਾਬ ਦੱਸੋ ਸਲਾਣਾ ਸਾਹਿਬ, ਤੁਸੀਂ ਫੁਲਕਾ ਸਾਹਿਬ ਦਾ ਜ਼ਿਕਰ ਕੀਤਾ, ਫੁਲਕਾ ਸਾਹਿਬ ਨੇ ਇਹਨਾਂ ਸਾਰੇ ਮਾਮਲਿਆਂ ਦੇ ਵਿੱਚ ਹੁਣ ਤੱਕ ਕਿਹੜੇ ਕੇਸ ਨੂੰ ਕਿੱਥੋਂ ਤੱਕ ਪਹੁੰਚਾਇਆ, ਮੈਨੂੰ ਉਹਦਾ ਜਵਾਬ ਦੇ ਸਕਦੇ ਹੋ? ਦੇਖੋ ਅੱਜ ਵੀ ਉਹ ਕੇਸ ਲੜ ਰਹੇ ਨੇ ਨਾ। ਮੈਂ ਸਵਾਲ ਬੜਾ ਸਿੰਪਲ ਕਰਦਾ ਸਲਾਣਾ ਸਾਹਿਬ, ਮੈਨੂੰ ਸਵਾਲ ਘੁਮਾ ਫਿਰ ਕਰਨ ਦੀ ਆਦਤ ਇੱਥੇ ਤੱਕ ਲੈ ਕੇ ਆਏ ਨੇ ਕੇਸਾਂ ਨੂੰ ਉਹ। ਅੱਜ 34 ਸਾਲ ਹੋ ਗਏ ਉਹ ਕੇਸਾਂ ਨੂੰ ਲੜਦੇ, ਇੱਥੇ ਤੱਕ ਲੈ ਕੇ ਆਏ ਨੇ। ਜੇ ਅੱਜ ਉਹ ਬਜ਼ੁਰਗ ਹੋ ਗਏ ਜਿਹੜੇ ਜਿਹੜੇ ਫੁਲਕਾ ਸਾਹਿਬ ਦੇ ਕੇਸਾਂ ਦਾ ਨਤੀਜਾ ਦੇਖੋ, ਸਾਂਝੇ ਐਫਰਟ ਨੇ ਇਹ, ਸਾਂਝਾ ਐਫਰਟ ਹੈ। ਹਾਂ, ਸਾਂਝਾ ਐਫਰਟ ਹੈ, ਇਕੱਲੇ ਫੁਲਕਾ ਸਾਹਿਬ ਕਿਸੇ ਨੂੰ ਕੋਈ ਵੱਖਰਾ ਧੰਨਵਾਦ ਕਰਨ ਦੀ ਜ਼ਰੂਰਤ ਨਹੀਂ ਹੈ, ਇਹ ਸਾਂਝਾ ਐਫਰਟ ਹੈ, ਸਾਂਝਾ ਕਲੈਕਟਿਵ ਐਫਰਟ ਹੈ। ਹਾਂ, ਵਕੀਲ ਉਹਨਾਂ ਨਾਲ ਹੋਣ ਦੀ, ਮੈਂ ਇੱਥੇ ਇਤਵਾਕ ਨਹੀਂ ਰੱਖਾਂਗਾ। ਹਾਂ, ਜੋ ਜਵਾਬ ਜਵਾਬ ਦਿਓ। ਐਚਐਸ ਫੁਲਕਾ ਨੇ ਇਹ ਮਰੇ ਹੋਏ ਜਿਹੜਾ ਸੱਪ ਸੀ, ਗੱਡ ਦਿੱਤਾ ਗਿਆ ਸੀ ਜ਼ਮੀਨ ਦੇ ਵਿੱਚ, ਉਹਨੂੰ ਕੱਢਣ ਵਾਲੇ ਤੇ ਇੱਥੇ ਤੱਕ ਪਹੁੰਚਾਉਣ ਵਾਲੇ ਉਹੀ ਹੈ। ਮੇਰਾ ਕੇਸ ਜਿਹੜਾ ਹੈ 98 ਕੋਰਟ ਤੋਂ ਹਾਈ ਕੋਰਟ ਤੱਕ ਔਰ ਹਾਈ ਕੋਰਟ ਤੋਂ ਸੁਪਰੀਮ ਕੋਰਟ ਤੱਕ ਐਚਐਸ ਫੁਲਕਾ ਸਾਹਿਬ ਲੜ ਰਹੇ, ਤੇ ਹੁਣ ਜਦੋਂ ਹਾਈ ਕੋਰਟ ਤੋਂ ਸੁਪਰੀਮ ਕੋਰਟ ਤੱਕ ਗਿਆ ਹੈ ਤਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਦੇ ਵਕੀਲ ਵੀ ਆਉਣੇ ਸ਼ੁਰੂ ਹੋਏ ਹਨ, ਲੇਕਿਨ ਜਿਹੜਾ ਕੇਸ ਹੈ ਉਹ ਹੀ ਲੜ ਰਹੇ ਹਨ। ਦੂਸਰਾ ਜਿਹੜਾ ਤੁਸੀਂ ਕ੍ਰੈਡਿਟ ਕਹਿੰਦੇ ਹੋ ਕਿ ਰਾਜਨੀਤਿਕ ਪਾਰਟੀਆਂ ਕਹਿੰਦੀਆਂ ਕਿ ਸਾਨੂੰ ਕ੍ਰੈਡਿਟ ਹੈ, ਇਹ ਕ੍ਰੈਡਿਟ ਕਿਸੇ ਰਾਜਨੀਤਿਕ ਪਾਰਟੀ ਨੂੰ ਨਹੀਂ, ਕਿਉਂਕਿ ਰਾਜਨੀਤਿਕ ਪਾਰਟੀਆਂ ਕਰਕੇ ਇਹ ਕੇਸ ਜਿਹੜਾ 34 ਸਾਲ ਤੱਕ ਲਟਕ ਗਿਆ ਹੈ। ਮੈਂ ਤਾਂ ਇਹ ਕਹਿਣਾ ਚਾਹੁੰਦਾ ਕੋਹਲੀ ਸਾਹਿਬ, ਉਹਨਾਂ ਗਵਾਹਾਂ ਨੂੰ ਸਲਾਮ ਕਿਉਂ ਕੀਤਾ ਜਾ ਰਿਹਾ? ਮੈਂ ਉਹ ਹੀ ਕਹਿ ਰਿਹਾ ਉਹਨਾਂ ਗਵਾਹਾਂ ਨੂੰ ਸਲਾਮ ਕੀਤਾ ਜਾਣਾ ਚਾਹੀਦਾ ਤੇ ਉਹਨਾਂ ਵਕੀਲਾਂ ਨੂੰ ਸਲਾਮ ਕੀਤਾ ਜਾਣਾ ਚਾਹੀਦਾ ਜਿਨ੍ਹਾਂ ਨੇ ਮਰੇ ਹੋਏ ਇਸ ਕੇਸ ਨੂੰ, ਜਿਹਨੂੰ ਕਿ ਬੰਨ ਕੇ ਗੱਠੜੀ ਦੇ ਵਿੱਚ ਬੰਨ ਕੇ ਉਹਨਾਂ ਨੇ ਜ਼ਮੀਨ ਦੇ ਵਿੱਚ ਦੱਬ ਦਿੱਤਾ ਸੀ, ਉਹਨੂੰ ਇਸ ਮੰਜ਼ਿਲ ਤੱਕ ਪਹੁੰਚਾਇਆ। ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕੋਹਲੀ ਸਾਹਿਬ, ਤੁਸੀਂ ਤੁਹਾਡੀਆਂ ਗੱਲਾਂ 'ਚ ਮੈਨੂੰ ਇਹ ਲੱਗਿਆ ਕਿ ਬਹੁਤੀਆਂ ਜਥੇਬੰਦੀਆਂ ਨੇ ਆਪਣਾ ਰੋਲ ਵਧੀਆ ਤਰੀਕੇ ਨਾਲ ਨਹੀਂ ਨਿਭਾਇਆ? ਬਿਲਕੁਲ ਨਹੀਂ ਨਿਭਾਇਆ। ਇਹ ਐਚਐਸ ਕੋਹਲੀ ਇੱਕ ਵਿਕਟਿਮ ਬੋਲ ਰਿਹਾ ਜਾਂ ਕੋਈ ਪੋਲੀਟੀਕਲ ਪਾਰਟੀ ਬੋਲ ਰਹੀ ਹੈ? ਨਹੀਂ, ਇਹ ਵਿਕਟਿਮ ਬੋਲ ਰਿਹਾ। ਮੈਂ ਸਾਰੇ ਵਿਕਟਿਮ ਹੀ ਕਰਕੇ ਮੈਂ ਲੀਡਰ ਨਹੀਂ, ਮੈਂ ਕੋਈ ਰਾਜਨੀਤਿਕ ਲੀਡਰ ਨਹੀਂ, ਮੈਂ ਇੱਕ ਵਿਕਟਿਮ ਹਾਂ। ਮੇਰੇ ਪਿਤਾ ਤੇ ਮੇਰੇ ਜੀਜਾ ਨੂੰ ਜਿੰਦਾ ਜਲਾ ਦਿੱਤਾ ਗਿਆ ਸੀ, ਮੇਰੀਆਂ 8 ਹੱਡੀਆਂ ਤੋੜੀਆਂ ਗਈਆਂ ਸੀ, ਮੇਰੇ ਮਦਰ ਦੇ ਮੱਥੇ ਦੇ ਵਿੱਚ ਇੱਟ ਮਾਰ ਕੇ ਉਹਨਾਂ ਨੂੰ ਜ਼ਖਮੀ ਕੀਤਾ ਗਿਆ ਸੀ। ਮੇਰੀਆਂ ਅੱਖਾਂ ਦੇ ਸਾਹਮਣੇ ਸੱਜਣ ਕੁਮਾਰ DTC ਦੀ ਬੱਸ ਦੇ ਵਿੱਚ ਮੋਬ ਨੂੰ ਲੈ ਕੇ ਆਇਆ ਸੀ ਔਰ ਉਹਨੇ ਜਿਸ ਤਰ੍ਹਾਂ ਹੀ ਛੋਟਾ ਜਿਹਾ ਭਾਸ਼ਣ ਦੇ ਕੇ ਗੁਰਦੁਆਰਾ ਸਾਹਿਬ ਵੱਲ ਹੱਥ ਕੀਤਾ, ਸਾਰੇ ਜਿਹੜੇ ਉਹ ਦੰਗਾਈ ਸਨ ਉਹਨਾਂ ਨੇ ਗੁਰਦੁਆਰਾ ਸਾਹਿਬ ਨੂੰ ਅੱਗ ਲਾਉਣੀ ਸ਼ੁਰੂ ਕਰ ਦਿੱਤੀ ਔਰ ਅੱਗ ਲਗਾ ਕੇ ਜਿਸ ਤਰ੍ਹਾਂ ਹੀ ਉੱਗਦੇ ਗਏ, ਅਸੀਂ ਜਿਹੜੇ ਉੱਥੇ ਸਿੱਖ ਪਰਿਵਾਰ ਕੁਛ ਹੈਗੇ ਸੀ ਉਹ ਗੁਰਦੁਆਰਾ ਸਾਹਿਬ ਦੀ ਅੱਗ ਨੂੰ ਬੁਝਾਉਣ ਵਾਸਤੇ ਗਏ, ਜਿਸ ਤਰ੍ਹਾਂ ਹੀ ਉਹਨਾਂ ਨੂੰ ਪਤਾ ਲੱਗਾ ਕਿ ਸਰਦਾਰ ਜਿਹੜੇ ਹੈ ਗੁਰਦੁਆਰਾ ਸਾਹਿਬ ਪਹੁੰਚ ਗਏ, ਉਹ ਵਾਪਸ ਆਏ, ਵਾਪਸ ਆ ਕੇ ਉਹਨਾਂ ਨੇ ਜਿਹੜਾ ਸਾਡੇ 'ਤੇ ਅਟੈਕ ਕਰਤਾ ਔਰ ਮੇਰੀਆਂ ਅੱਖਾਂ ਦੇ ਸਾਹਮਣੇ ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨਾਥ ਸਿੰਘ, ਸਾਡੀ ਕਲੋਨੀ ਦੇ ਪ੍ਰਧਾਨ ਨਾਥ ਸਿੰਘ ਉਹਨਾਂ ਦੇ ਘਰ ਦੇ ਵਿੱਚ ਰਹਿੰਦੇ ਤੁਸੀਂ, ਇਹ ਉੱਤਮ ਨਗਰ ਦੇ ਨੇੜੇ ਗੁਲਾਬ ਬਾਗ, ਠੀਕ ਹੈ, ਗੁਲਾਬ ਬਾਗ ਉੱਥੇ ਉਹਨਾਂ ਨੇ ਉਹਨਾਂ ਦੇ ਘਰ ਉਹਨਾਂ ਦੇ ਮਾਮਾ ਜੀ ਆਏ ਹੋਏ ਸੀ, ਪਹਿਲੀ ਗੋਲੀ ਉਹਨਾਂ ਨੂੰ ਮਾਰੀ, ਥਾਂ 'ਤੇ ਮਾਰਤਾ। ਉਸ ਪਰਿਵਾਰ ਦੇ ਜੀ ਜਿਹੜੇ ਹੈ ਆਪਣੇ ਆਪ ਨੂੰ ਬਚਾਉਣ ਵਾਸਤੇ ਕੋਈ ਛੱਤ 'ਤੇ ਚੜ ਗਿਆ, ਕੋਈ ਕਿੱਥੇ ਲੁੱਕ ਗਿਆ, ਛੱਤ ਤੋਂ ਇਹ ਉਹਨਾਂ ਦੇ ਇੱਕ ਬੇਟੇ ਨੂੰ ਉਹਨਾਂ ਨੇ ਤੱਕਾ ਮਾਰ ਕੇ ਥੱਲੇ ਸੁੱਟਤਾ। ਉਹ ਇੱਥੇ ਬਲੌਂਗੀ ਇੱਥੋਂ 8 ਕਿਲੋਮੀਟਰ ਦੂਰ ਹੈ ਜਿੱਥੇ ਉਹ ਪਿਆ ਹੋਇਆ, ਬੈੱਡ ਦੇ ਉੱਤੇ ਬੈੱਡ ਰਿਡਨ ਹੈਗਾ। ਉਹਦਾ ਇੱਕ ਭਰਾ ਜਿਹੜਾ ਹੈਗਾ ਉਹਨੂੰ ਚੁੱਕ ਕੇ ਜਿਹੜਾ ਉਹਨਾਂ ਦੇ ਟਰੱਕ ਨੂੰ ਅੱਗ ਲਾ ਕੇ ਮੇਰੀਆਂ ਅੱਖਾਂ ਦੇ ਸਾਹਮਣੇ ਜਿਹੜਾ ਉਹਦੇ ਜਲਦੇ ਟਰੱਕ ਦੇ ਵਿੱਚ ਸੁੱਟਿਆ ਗਿਆ ਸੀ ਔਰ ਉਸ ਟਾਈਮ ਸੱਜਣ ਕੁਮਾਰ ਉੱਥੇ ਮੌਜੂਦ ਸੀਗਾ। ਤੁਸੀਂ ਜਿਹੜੀਆਂ ਗੱਲਾਂ ਕਹਿ ਰਹੇ ਹੋ ਕੋਹਲੀ ਸਾਹਿਬ, ਰੋਂਗਟੇ ਖੜੇ ਕਰਨ ਵਾਲੀਆਂ ਅਦਾਲਤਾਂ ਜਾ ਕੇ ਤੁਸੀਂ ਦੱਸ ਦਿਓ ਅਦਾਲਤ ਸੁਣਦੀ ਨਹੀਂ? ਇਸ ਤਰ੍ਹਾਂ ਜੀ ਅਦਾਲਤਾਂ ਦੀ ਚਾਲ ਅਤੇ ਕੀੜੀ ਦੀ ਚਾਲ ਇੱਕ ਬਰਾਬਰ ਹੋਈ ਹੋਈ ਹੈ। ਅਦਾਲਤਾਂ ਜਿਹੜੀਆਂ ਹਨ ਉਹ ਹਮੇਸ਼ਾ ਹੀ ਪੋਲੀਟੀਕਲ ਪਾਰਟੀ ਦੀਆਂ ਦੇ ਰਹਿਮੋ ਕਰਮ 'ਤੇ ਰਹੀਆਂ ਹਨ ਅਤੇ ਇਸ ਕਰਕੇ ਜਿਹੜੇ ਹੈ ਜਿਸ ਤਰ੍ਹਾਂ ਪੋਲੀਟੀਕਲ ਪਾਰਟੀ ਦਾ ਸਿਸਟਮ ਕਹਿੰਦਾ ਉਸੇ ਤਰ੍ਹਾਂ ਹੀ ਅਦਾਲਤਾਂ ਚੱਲ ਰਹੀਆਂ। ਅਦਾਲਤਾਂ ਵੀ ਜਿਹੜੀਆਂ ਹੈਗੀਆਂ ਉਹ ਫੇਅਰ ਐਂਡ ਨਹੀਂ ਹੈਗੀਆਂ। ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਇੱਕ ਫੈਸਲੇ 'ਚ 2 ਨੂੰ ਸਜ਼ਾ ਹੋਈ ਹੈ ਪਰ ਸਵਾਲ ਕਈ ਬਾਕੀ ਹੈਗੇ ਆ। ਸਵਾਲ ਉਹਨਾਂ 'ਤੇ ਬਾਕੀ ਹੈਗੇ ਆ ਜਿਨ੍ਹਾਂ 'ਤੇ ਮਾਮਲੇ ਚੱਲਦੇ ਪਏ ਆ, ਜਿਵੇਂ ਡਾਕਟਰ ਜੀ ਨੇ ਕਿਹਾ ਕਿ 34 ਸਾਲ ਤੁਸੀਂ ਇਹਨਾਂ ਨੂੰ ਬਾਹਰ ਰੱਖਿਆ ਅਤੇ ਉਹ ਤਾਂ 34 ਸਾਲ ਤੋਂ ਬਾਹਰ ਨੇ, ਬਾਕੀ ਦੋਸ਼ੀ ਵੀ, ਬਾਕੀ ਮੁਲਜ਼ਮ ਵੀ, ਦੋਸ਼ੀ ਅਦਾਲਤ ਕਰਾਰ ਦੇਵੇਗੀ, ਪਰ ਉਹ ਜਦੋਂ ਤੱਕ ਬਾਹਰ ਰਹਿਣਗੇ ਸ਼ਾਇਦ ਪਤਾ ਨਹੀਂ ਕਿੰਨੇ ਸਾਲ ਹੋਰ ਬੀਤ ਜਾਣਗੇ, ਕਿਉਂਕਿ ਜਦੋਂ ਸਵਾਲ ਸਾਡੇ ਸਿਸਟਮ 'ਤੇ ਹੁੰਦਾ, ਸਾਡੇ ਸਿਸਟਮ 'ਤੇ ਇਹ ਸਵਾਲ ਹੁੰਦਾ ਕਿ ਸਾਡਾ ਸਿਸਟਮ ਕਿਹੜੀ ਦੀ ਚਾਲ ਚੱਲਦਾ ਪਿਆ, ਕੀ ਰੋਜ਼ਾਨਾ ਸੁਣਵਾਈ ਹੋਣੀ ਚਾਹੀਦੀ ਹੈ। ਬ੍ਰੇਕ ਤੋਂ ਵਾਪਸ ਆ ਕੇ ਸਵਾਲ ਪੁੱਛੂੰਗਾ ਜ਼ਰੂਰ। ਸਵਾਲ ਅਸੀਂ ਇਹ ਪੁੱਛ ਰਹੇ, ਵੱਡਾ ਸਵਾਲ ਇਹ ਹੈ, 34 ਸਾਲ ਬਾਅਦ ਪਟਿਆਲਾ ਹਾਊਸ ਕੋਰਟ ਦਾ ਫੈਸਲਾ, ਪੀੜਤਾਂ ਜ਼ਖਮਾਂ 'ਤੇ ਕਿੰਨਾ ਮਲਣ ਲਾਇਕ ਆ? ਬਾਟ ਸਾਹਿਬ, ਰੋਜ਼ਾਨਾ ਸੁਣਵਾਈ ਹੋਣੀ ਚਾਹੀਦੀ ਹੈ, ਜੇ ਹੋਣੀ ਚਾਹੀਦੀ ਹੈ ਤਾਂ ਕਿਉਂ ਨਹੀਂ ਹੋਈ ਹੁਣ ਤੱਕ? ਮੈਂ ਸਮਝਦਾ ਜੀ ਕਿ ਜਿਹੜੀ ਅਸੀਂ ਸ਼ੁਰੂ ਤੋਂ ਗੱਲ ਕਰ ਰਹੇ ਸਾਂ ਕਿ ਜਿਹਦੀ ਜ਼ਿੰਮੇਵਾਰੀ ਫਿਕਸ ਕਰ ਰਹੀ ਸੀ ਕਿਹਦੀ, ਇੱਕ ਪਾਰਟੀ ਦੀ ਜ਼ਿੰਮੇਵਾਰੀ ਹੈ ਜਾਂ ਕੋਰਟ ਦੀ ਜ਼ਿੰਮੇਵਾਰੀ ਹੈ ਜਾਂ ਕਿਸੇ ਦੀ ਹੈ, ਮੈਂ ਸਮਝਦਾ ਕਿ ਇਹਦੇ ਵਿੱਚ ਤਿੰਨੇ ਹੀ ਜਿਹੜੇ ਸਾਡੇ ਹਿੰਦੁਸਤਾਨ ਦੇ ਜਿਹੜੇ
ਸਾਡਾ ਸਿਸਟਮ ਹੈ ਜਿਹੜਾ ਉਹ ਸਿਸਟਮ ਦੇ ਜਿਹੜੇ ਤਿੰਨੇ ਹੀ ਅੰਗ ਹੈ ਉਹ ਤਿੰਨੇ ਹੀ ਅੰਗ ਪੂਰੀ ਤਰ੍ਹਾਂ ਜ਼ਿੰਮੇਵਾਰ ਸੀ। ਪਹਿਲਾਂ ਤਾਂ ਜਿਹੜਾ ਸਾਡਾ ਪੁਲਿਸ ਪ੍ਰਸ਼ਾਸਨ ਜਿਹਨੂੰ ਆਪਣੀ ਜ਼ਿੰਮੇਵਾਰੀ ਨਿਭਾ ਕੇ ਅਤੇ ਉਹ ਨਿਭਾ ਕੇ ਉਹਨਾਂ ਦੋਸ਼ੀਆਂ ਨੂੰ ਉਸ ਵੇਲੇ ਅਰੈਸਟ ਕਰਕੇ ਕੇਸ ਦਰਜ ਕਰਕੇ ਉਹਨਾਂ ਦਾ ਜਿਹੜਾ ਚਲਾਣ ਪੇਸ਼ ਦੇਣਾ ਕਰਨਾ ਚਾਹੀਦਾ ਸੀ ਅਦਾਲਤਾਂ ਦੇ ਵਿੱਚ, ਗਵਾਹਾਂ ਦੀ ਸੁਰੱਖਿਆ ਲਿਜਾ ਕੇ ਉਹਨਾਂ ਦੀਆਂ ਗਵਾਹਾਂ ਕਰਾਉਣੀਆਂ ਗਵਾਹੀਆਂ ਕਰਾਉਣੀਆਂ ਚਾਹੀਦੀਆਂ ਸੀ। ਸੈਕਿੰਡ, ਜਿਹੜੀਆਂ ਵੀ ਸਰਕਾਰਾਂ ਆਈਆਂ ਇਸ 34 ਸਾਲ ਦੇ ਵਿੱਚ, ਮੈਂ ਕਹਾਂਗਾ ਕਿ ਸਾਰੀਆਂ ਸਰਕਾਰਾਂ ਜਿਹੜੀਆਂ ਹੈ ਉਹ ਸੁਹਿਰਦ ਨਹੀਂ ਸੀ ਹੈ, ਉਹ ਸੁਹਿਰਦ ਨਹੀਂ ਸੀ ਹੈ, ਇਮਾਨਦਾਰ ਨਹੀਂ ਸੀ ਹੈ ਕਿ ਇਹ ਜਿਹੜੇ ਜੋ ਵੀ ਇੱਥੇ ਕਤਲੇਆਮ ਜਿਹੜਾ ਹੋਇਆ, ਜਿਹੜੇ ਬੇਦੋਸ਼ ਜਿਹੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਮਾਰੇ ਗਏ ਆ, ਉਹਨਾਂ ਨੂੰ ਜਿਹੜਾ ਇਨਸਾਫ ਦਿਵਾਉਣ ਦੇ ਲਈ ਇੱਕ ਇਫੈਕਟਿਵ ਪ੍ਰਭਾਵਸ਼ਾਲੀ ਜਿਹੜਾ ਸਾਡਾ ਸਿਸਟਮ ਹੈ ਪੁਲਿਸ ਦਾ, ਉਹਨਾਂ ਨੂੰ ਯੂਜ਼ ਕਰਕੇ ਉਹਨਾਂ ਨੂੰ ਬਕਾਇਦਾ ਇੱਕ ਬਣਾ ਕੇ, ਜਿਵੇਂ ਕਮਿਸ਼ਨ ਤਾਂ ਬਣੇ ਪਰ ਉਹ ਉਹਨੂੰ ਲੌਜੀਕਲ ਐਂਡ ਤੱਕ ਜਿਹਨੂੰ ਅਸੀਂ ਕਹਿੰਦੇ ਹਾਂ ਉਹ ਨਹੀਂ ਲਿਜਾ ਸਕੇ, ਅਤੇ ਉਹਦੇ ਮੁਤਾਬਕ ਇਹ ਸਾਡੀ ਜਿਹੜੀ ਦੇਰੀ ਹੈ ਉਹ ਹੋਣੀ ਚਾਹੀਦੀ। ਔਰ ਇਸ ਤੋਂ ਅੱਗੇ ਵੀ ਛੋਟੀਆਂ ਛੋਟੀਆਂ ਗੱਲਾਂ 'ਚ ਅਸੀਂ ਵੇਖਦੇ ਹਾਂ ਕਿ ਹਾਈ ਕੋਰਟ ਸਾਡੀਆਂ ਜਿਹੜੀਆਂ ਨੇ, ਸੁਪਰੀਮ ਕੋਰਟ ਜਿਹੜੀਆਂ ਉਹ ਸਿਊ ਬੋਟੋ ਐਕਸ਼ਨ ਲੈਂਦੀਆਂ ਕਿ ਇਹ ਘਟਨਾ ਹੋਈ ਜਿਵੇਂ ਅਤੇ ਉਹਦੀ ਅਤੇ ਲੈ ਕੇ ਉਹਦੇ ਕਮਿਸ਼ਨ ਬਣਾ ਕੇ ਜਿਹਨੂੰ ਅਸੀਂ ਕੋਰਟ ਮੋਨੀਟਰਡ ਜਿਹੜੀ ਇਨਵੈਸਟੀਗੇਸ਼ਨ ਕਹਿੰਦੇ ਹਾਂ ਕਿ ਜੱਜ ਦੇ, ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਜੱਜ ਦੇ ਉਹਦੀ ਜਿਹੜੀ ਥੱਲੇ ਜੋ ਵੀ ਮੋਨੀਟਰਡ ਹੋਵੇ ਉਹਦੇ ਮੁਤਾਬਕ ਜਿਹੜੀ ਇਨਵੈਸਟੀਗੇਸ਼ਨ ਹੋ ਕੇ ਕੀਤਾ ਬਹੁਤ ਬਣ ਚੁੱਕੀ ਹੈ, ਸੁਣਵਾਈ ਬਿਲਕੁਲ ਹੋਣੀ ਚਾਹੀਦੀ, ਅਜੇ ਵੀ ਹੋਣੀ ਚਾਹੀਦੀ। ਜਿਹੜੇ ਕੇਸ ਪੈਂਡਿੰਗ ਹੈ ਉਹਦੀਆਂ ਸਪੈਸ਼ਲ ਕੋਰਟਸ ਬਣਾ ਕੇ, ਸਿਰਫ ਸਪੈਸ਼ਲ ਕੋਰਟਸ ਬਣਾ ਕੇ ਇਸ ਗੱਲ ਦੇ ਲਈ ਕਿ ਸਿਰਫ ਜਿਹੜੇ 84 ਦੇ ਜਿਹੜੇ ਕਤਲੇਆਮ ਜਿਹੜਾ ਹੋਇਆ, ਜਿਹੜੇ ਬੇਗੁਨਾਹ ਲੋਕ ਮਾਰੇ ਗਏ ਉਹਨਾਂ ਦੇ ਟ੍ਰਾਇਲ ਕਰਨ, ਜਿਹਦੇ ਵਿੱਚ ਸੱਜਣ ਸਿੰਘ ਵੀ ਆ, ਭਾਵੇਂ ਵੱਡੇ ਤੋਂ ਵੱਡਾ ਵੀ ਕੋਈ ਹੋਰ ਹੋਵੇ, ਉਹਨਾਂ ਸਾਰਿਆਂ ਨੂੰ ਕਟਹਿਰੇ 'ਚ ਖੜਾ ਕਰਕੇ ਲਗਾਤਾਰ ਜਿਹੜਾ ਮੁਕੱਦਮਾ ਚੱਲੇ ਔਰ ਉਹਦੀ ਕਾਰਵਾਈ ਹੋਵੇ। ਸਲਾਣਾ ਸਾਹਿਬ, ਤੁਸੀਂ ਇਹ ਗੱਲ ਕਹਿ ਰਹੇ ਸੀਗੇ ਕਿ ਇਹਨਾਂ ਧਰਮਾਦ ਕਰਨ ਦੇ ਬੰਦਾ ਗਾ ਕਾਂਗਰਸ, ਬੀਜੇਪੀ, ਅਕਾਲੀ ਦਲ ਦਾ, ਮੇਰਾ ਸਵਾਲ ਇਹ ਹੈ ਕਿ ਰੋਜ਼ਾਨਾ ਸੁਣਵਾਈ ਲਈ ਤੁਸੀਂ ਕੀ ਪਹਿਲ ਕਰ ਰਹੇ ਹੋ? ਰੋਜ਼ਾਨਾ ਸੁਣਵਾਈ ਉਹ ਕੋਰਟਾਂ ਦੇ ਹੱਥ 'ਚ ਹੈ, ਇਹ ਕੋਰਟ ਨੇ ਦੇਖਣਾ ਵੀ ਰੋਜ਼ਾਨਾ ਸੁਣਵਾਈ ਕਰਨੀ ਹੈ ਨਹੀਂ ਕਰਨੀ। ਕੋਰਟ ਨੂੰ ਇਹ ਫੈਸਲਾ ਲੈਣਾ ਚਾਹੀਦਾ ਵੀ ਰੋਜ਼ਾਨਾ ਸੁਣਵਾਈ ਹੋਣੀ ਚਾਹੀਦੀ ਹੈ, ਇਹ 'ਚ ਜੇ ਹਾਈ ਕੋਰਟ ਉੱਥੋਂ ਦੀ ਆ ਉਹ ਦਖਲਅੰਦਾਜ਼ੀ ਕਰੇ, ਇਹ 'ਚ ਚੀਫ ਜਸਟਿਸ ਦਖਲਅੰਦਾਜ਼ੀ ਕਰਨ, ਉਹ ਦਖਲਅੰਦਾਜ਼ੀ ਕਰਕੇ ਹੇਠਲੀਆਂ ਕੋਰਟਾਂ ਨੂੰ ਇਹਦੇ ਲਈ ਬਾਉਂਡ ਕਰਨ ਕਿ ਰੋਜ਼ਾਨਾ ਸੁਣਵਾਈ ਹੋਵੇ। ਮੈਂ ਤਾਂ ਫਿਰ ਕਹਿੰਦਾ ਕਿ ਤੁਸੀਂ ਕਹਿ ਰਹੇ ਹੋ ਇਹਨਾਂ ਨੂੰ ਕ੍ਰੈਡਿਟ ਨਹੀਂ ਦੇਣਾ ਚਾਹੀਦਾ, ਨਹੀਂ ਦੇਣਾ ਚਾਹੀਦਾ ਕ੍ਰੈਡਿਟ, ਫਿਰ ਤੁਹਾਨੂੰ ਕਿਉਂ ਦੇਣਾ ਚਾਹੀਦਾ? ਸਾਨੂੰ ਵੀ ਨਹੀਂ ਦੇਣਾ ਚਾਹੀਦਾ, ਕ੍ਰੈਡਿਟ ਫਿਰ ਤੁਹਾਨੂੰ ਕਿਉਂ ਦੇਣਾ ਚਾਹੀਦਾ? ਸਾਨੂੰ ਵੀ ਨਹੀਂ ਦੇਣਾ ਚਾਹੀਦਾ, ਨਹੀਂ ਦੇਣਾ ਚਾਹੀਦਾ। ਤੁਹਾਡੇ ਤੇ ਕੋਰਟ ਸਵਾਲ ਕਰਦੀ ਹੈ ਕਿ ਪੀੜਤਾਂ ਨੂੰ ਨੌਕਰੀ ਨਹੀਂ ਦਿੰਦੇ ਪਏ ਤੁਸੀਂ? ਦੇਖੋ ਜਿੰਨੇ ਤੁਸੀਂ ਕੀ ਜਵਾਬ ਦਿਓ, ਜਿੰਨੇ ਪੀੜਤ ਨੇ ਪੀੜਤਾਂ ਨੂੰ ਮੁਆਵਜ਼ਾ ਦਿੱਤਾ ਗਿਆ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਤੁਸੀਂ ਮੁਆਵਜ਼ਾ ਦਿੱਤਾ, ਆਮ ਆਦਮੀ ਪਾਰਟੀ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨੇ ਦਿੱਤਾ ਜੀ? ਅੱਛਾ, ਠੀਕ ਹੈ। ਦੇਖੋ ਮੈਂ ਸਮਝਦਾ ਵੀ ਇਹ ਸਲਾਣਾ ਸਾਹਿਬ ਨੇ ਬਹੁਤ ਕਾਹਲੀ 'ਚ ਗੱਲ ਕਹਿ ਦਿੱਤੀ ਆ, ਉੱਥੇ ਜਾ ਕੇ ਜੇ ਤੁਸੀਂ ਅਸਲੀਅਤ ਪਤਾ ਕਰੋਗੇ ਤੁਹਾਡੇ ਸਾਹਮਣੇ ਅਸਲੀਅਤ ਆ ਜਾਏਗੀ। ਮੈਂ ਇੱਥੇ ਰਾਜਨੀਤੀ ਨਹੀਂ ਕਰਨ ਲੱਗਾ ਵੀ ਇਸ ਮੁੱਦੇ 'ਤੇ ਮੈਂ ਇਹਨਾਂ ਕੋਈ ਬਹਿਸ 'ਚ ਪਾਵਾਂ, ਪਰ ਉਹਨਾਂ ਨੂੰ ਜੋ ਸੁਵਿਧਾ ਜੋ ਗੱਲਾਂ ਕੀਤੀਆਂ ਗਈਆਂ ਸੀ ਉਹਨਾਂ ਦੇ ਪੂਰਾ ਕਿਸੇ ਵੱਲੋਂ ਵੀ ਨਹੀਂ ਉਤਰਿਆ ਗਿਆ। ਇੱਥੇ ਜ਼ਰੂਰ ਇਹ ਗੱਲ ਮੈਂ ਕਹਾਂਗਾ ਵੀ ਠੀਕ ਹੈ, ਇਹਨਾਂ ਨੇ ਇੱਕ ਐਫਰਟ ਸ਼ੁਰੂ ਜਦੋਂ ਕੇਜਰੀਵਾਲ ਸਾਹਿਬ ਨੇ ਗੱਲ ਕੀਤੀ ਵੀ ਇਹਨੂੰ ਰੀਓਪਨ ਕਰਨ ਵਾਸਤੇ ਜਿਹੜੀ ਗੱਲ ਕੀਤੀ ਉਹਨੂੰ ਬਾਅਦ 'ਚ ਮੋਦੀ ਸਾਹਿਬ ਨੇ ਵੀ ਚਲੋ ਇਸ ਚੀਜ਼ ਨੇ ਹਲਾਰਾ ਦਿੱਤਾ ਅਤੇ ਉਹ ਸਿੱਟ ਬਣ ਗਈ ਅਤੇ ਉਹਦਾ ਜੋ ਨਤੀਜਾ ਜਿਹੜਾ ਸਾਹਮਣੇ ਆਇਆ ਇਸ ਗੱਲ ਦੇ ਵਿੱਚ ਜ਼ਰੂਰ ਉਹਨਾਂ ਦਾ ਸਹਿਯੋਗ ਆਪਾਂ, ਮੈਂ ਨਹੀਂ ਮੈਂ ਕਹਿ ਰਿਹਾ, ਮੈਂ ਕਿਹਾ ਜਿੱਥੇ ਕੇਜਰੀਵਾਲ ਸਰਕਾਰ ਨੂੰ ਤਾਂ ਸਿਰਫ 3-3.5 ਸਾਲ ਹੋਏ, 23 ਸਾਲ ਦੂਸਰੀਆਂ ਸਰਕਾਰਾਂ ਅੱਖਾਂ ਕੰਨ ਨੱਕ ਮੂੰਹ ਬੰਦ ਕਰਕੇ ਕਿਉਂ ਬੈਠੀਆਂ ਰਹੀਆਂ? ਉਹਨਾਂ ਨੇ ਇਹਨਾਂ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਵਾਸਤੇ ਕੀ ਕੀਤਾ ਕਿ ਇੱਕ ਦਿਨ ਵੀ ਉਹਨਾਂ ਨੇ ਕੋਈ ਮੁਜ਼ਾਹਰਾ ਕੀਤਾ, ਰੋਸ ਪ੍ਰਦਰਸ਼ਨ ਕੀਤਾ, ਕੋਈ ਮਤਾ ਪਾਸ ਕੀਤਾ? ਕੇਜਰੀਵਾਲ ਨੇ ਘੱਟੋ ਘੱਟ ਇੱਕ ਮਤਾ ਤੇ ਪਾਸ ਕੀਤਾ ਵੀ 84 ਰਾਈਟਸ ਵਾਲਿਆਂ ਨੂੰ ਨਿਆਂ ਮਿਲਣਾ ਚਾਹੀਦਾ ਹੈ। ਚਲੋ ਹਾਂਜੀ, ਦੇਖੋ ਗੱਲ ਇਹ ਆ
एक बहुत बड़ा लैंडमार्क है हिंदुस्तान के इतिहास आफ्टर 1947। वैसे तो हिंदुस्तान की बुनियाद ही खून खराबे ते हुई, कतलो गारत ते हुई है, बेगुनाहां दे खून दे उत्ते हुई है, पाकिस्तान की भी ते हिंदुस्तान की भी। चलो उस गल नूं जे आपां भुल नहीं सकते, उहदे भी जख्म हले ताज़ा हैगे लोकां दे उत्ते लगे हुए। पर दूजी गल आ जे ए 1984 दा कतलो गारत जेनोसाइड ना हुंदा तां 2002 दा भी नहीं सी हो सकदा। अज तक जिन्ने कम्यूनल राइट्स हो रहा उहदे विच जिहड़ियां घट गिनतियां उही प्रोसीक्यूट हो रही, उन्होंने जुल्मों सितम हो रहा, यह होने नहीं सी। अमेरिका का जुडिशल सिस्टम या उन्होंने एडमिनिस्ट्रेशन तुसी दात दिओ, अज एक रेशल क्राइम्स होंदे है, एक जगह पंजा छेयां दिनां च बंदा पकड़िया जाता और छे सत महीने च उन्हों सज़ा दे के फांसी ला के गल खत्म कर दी जाती। दिस इज द जस्टिस, दिस इज द जस्टिस, दिस इज द एडमिनिस्ट्रेशन, दिस इज द फेयरनेस टू द मिनोरिटीज। सिख भी किन्ने मारे गए आ, उत्थे हिंदू भी किन्ने मारे गए आ, होर भी घट गिनतियां मारियां जांदियां, पर कुछ दिनों च उहदा सारा इंसाफ हो जांदा। ये नहीं मैं कहिंदा जुडिशरी इस मुल्क की कम नहीं करती। जदों इंदिरा गांधी दे केस दे विच जिहड़े तीन बंदे सतवंत सिंह, बेअंत सिंह ते केर सिंह दा बेचारा बिल्कुल ही निर्दोष सी और जुडिशरी ते इक लानत आ उस बंदे नूं फांसी लाउणा, मतलब इस किस्म की हमाकत कीती। और सारा मैं केस पढ़िया हुआ और सारा केस बिल्कुल फ्लिमजी ग्राउंड्स ते है, विदाउट एनी सॉलिड एविडेंस। जिहदे च की कह रहा, बाज आ गया जी, बाज ने मैसेज दे दिता, मतलब किस किस्म दा। वो सारा केस तुसी पढ़ लो, तुगलक रोड दी जिहड़ी कोतवाली आ उस दे विचों केस रजिस्टर होया। मैं सारा केस वर्ड बाई वर्ड पढ़िया जदों मैं किताब लिख रहा सी अपनी इंडिया कम्युनिस्ट सोसाइटी। तो इस किस्म की हमाकत की गई है सिखां दे नाल, जिहड़ी बयान नहीं की जा सकती। जे तुसी उस नूं बयान करोगे अखां दे अथरू नहीं लहू दे अथरूआं नाल तुसी बयान कर सकते हो, जे उस नूं लिखोगे तुसी नीली शाही च नहीं लिख सकते, तुसी लहू दे शाही दे विच तुसी लिख सकते हो। इतनी मायूसी हो जांदी है इस फैसले दा। डॉक्टर लो, इस फैसले दा वेलकम कड़ी अखां नाल कीता जांदा? मैं तां कह रहा कोई वेलकम नहीं इस दा। 34 साल तुसी जिहड़े मुलजिम आ उहनां नूं तुसी जिंदा रखिया, तुसी गुनाहगार हो। 34 साल पहला इस बंदे नूं मौत दी सज़ा मिलनी चाहीदी सी। वाई डिड यू गिव 34 ईयर्स टू दिस मैन टू सरवाइव? वाई डिड यू गिव दिस मैन 34 ईयर्स टू लिव फ्री? मैं इत्थे कहना चाहवांगा कि साडे देश दे विच कानून एक नहीं हैगा, कानून कई तरह दे कानून हैगे। मैं सरदार जी उसे गल ते आ, ओह कानून ਘੱਟ ਗਿਣਤੀਆਂ ਵਾਸਤੇ ਤੇ ਗਰੀਬਾਂ ਵਾਸਤੇ ਅਲੱਗ ਹੈ ਤੇ ਅਮੀਰਾਂ ਵਾਸਤੇ। ਮੈਂ ਪੂਰਾ ਕਰ ਰਿਹਾ, ਮੇਰੀ ਸਾਰੀ ਸਟੱਡੀ ਹੈ, ਤੁਹਾਡਾ ਇੱਕ ਕੇਸ ਹੈ ਸਿੰਗਲ। ਜਿਸ ਵਕਤ ਇਹ ਕਤਲੋਗਾਰਤ ਹੋ ਰਿਹਾ ਸੀ, ਤੁਸੀਂ ਬਾਜਪਾਈ ਨੂੰ ਬੜਾ ਮਸੀਹਾ ਸਮਝਦੇ ਹੋ, ਮਸੀਹਾ ਆਫ ਪੀਸ, ਉਹ ਕੀ ਕਰ ਰਿਹਾ ਸੀ ਉੱਥੇ ਦਿੱਲੀ 'ਚ ਬੈਠਾ? ਆਪਣੀ ਕੋਠੀ ਦੇ ਵਿੱਚ ਸ਼ਰਾਬ ਪੀ ਰਿਹਾ ਸੀ ਤੇ ਮੱਛੀਆਂ ਖਾ ਰਿਹਾ ਸੀ ਤੇ ਜਨਾਨੀਆਂ ਨਾਲ ਡਾਂਸ ਕਰ ਰਿਹਾ ਸੀ। ਮੇਰੀ ਇੱਕ ਕਮੈਂਟ ਆ, ਲੋ ਲੋ ਆਪਾਂ ਨਿੱਜੀ ਨਹੀਂ ਹੋਣਾ, ਅੱਜ ਕਿਉਂ ਪੈ ਰਹੀ ਨਹੀਂ ਆਪਾਂ ਕੇਸ ਡਿਸਕਸ ਕਰ ਰਹੇ? ਆਪਾਂ ਉੱਥੇ ਰਹੀ ਹੈ ਨਾ, ਮੇਰੀ ਗੱਲ ਉੱਥੇ ਰਹੀ ਹੈ, ਮੇਰੀ ਗੱਲ ਤੁਸੀਂ ਉਹਨਾਂ ਜ਼ਿੰਮੇਵਾਰੀ ਫਿਕਸ ਕਰ ਸਕਦੇ ਹੋ, ਤੁਸੀਂ ਪਰ ਉਹਨਾਂ ਨਿੱਜ ਤੇ ਕਿਉਂ ਹਮਲੇ ਕਰ ਰਹੇ? ਗੱਲ ਤਾਂ ਨਹੀਂ, ਗੱਲ ਤਾਂ ਸੁਣ ਲੋ ਡਾਟੇ ਲੋ, ਨਹੀਂ ਜੇ ਬਾਜਪਾਈ ਇਸ ਡਿਬੇਟ ਦੇ ਵਿੱਚ ਲੱਗਦੇ ਸਭ ਚੰਗੇ ਲੱਗਦੇ, ਡਾਟੇ ਲੋ ਚੰਦਰ ਸ਼ੇਖਰ ਜਾਂ ਜਿਹੜੇ ਨੈਸ਼ਨਲ ਟਾਪ ਕਲਾਸ ਲੀਡਰ ਸੀ ਉਹ ਸੜਕਾਂ ਦੇ ਉੱਤੇ ਆ ਕੇ ਨਿਕਲ ਕੇ ਇੱਕ ਹੋਕਾ ਦਿੰਦੇ ਵੀ ਆਓ ਸਾਡੇ ਨਾਲ, ਇਹਨਾਂ ਜ਼ਿੰਮੇਵਾਰੀ ਬੰਦੀ ਸੀ, ਇੱਕਦਮ ਇਹਨਾਂ ਨੇ ਵਾਗਰਾ ਦੇ ਜ਼ਿੰਮੇਵਾਰੀ ਬੰਦੀ ਸੀ, ਇਹਨਾਂ ਜ਼ਿੰਮੇਵਾਰੀ ਨਿਭਾਈ ਨਹੀਂ। ਤੁਹਾਡੀ ਕਲਪੇਬਿਲਟੀ ਹੈ, ਇੱਕ ਰਿਸਪੋਂਸੀਬਿਲਟੀ ਹੈ, ਦੋ ਚੀਜ਼ਾਂ ਕਾਨੂੰਨ ਦੀਆਂ ਵਕੀਲ ਸਾਹਿਬ ਬੈਠੇ ਉਹਨਾਂ ਨੂੰ ਮੈਂ ਪੁੱਛ ਲਓ ਵੀ ਮੈਂ ਕੀ ਕਰ ਰਿਹਾ। ਕਲਪੇਬਿਲਟੀ ਵੀ ਉਨੀ ਗੁਨਾਹੀ ਹੈ, ਰਿਸਪੋਂਸੀਬਿਲਟੀ ਵੀ ਉਨੀ ਗੁਨਾਹੀ ਆ। ਇਸ ਗੱਲ ਇਸ ਕਤਲੋ 48 ਕੇਸ ਆ ਬੀਜੇਪੀ ਵਾਲਿਆਂ ਦੇ, ਦਿੱਲੀ ਦੇ ਡਿਫਰੈਂਟ ਪੁਲਿਸ ਸਟੇਸ਼ਨ 'ਚ ਰਜਿਸਟਰ ਹੋਏ, ਬਰਾਬਰ ਸ਼ਰੀਕ ਸੀ। ਹਾਂਜੀ, ਬਰਾਬਰ ਸ਼ਰੀਕ, ਬਰਾਬਰ ਸ਼ਰੀਕ, ਫਿਰ ਯੂ ਆਰ ਬਰਾਬਰ ਸ਼ਰੀਕ। ਮੈਂ ਥੋੜ੍ਹਾ ਬ੍ਰੇਕ ਲੈਣਾ, ਇਹ ਸਾਰੀ ਗੱਲ ਦੇ ਵਿੱਚ ਕੋਈ ਹਮਾਮ ਦੇ ਵਿੱਚੋਂ ਬਾਹਰ ਨਹੀਂ, ਸਾਰੇ ਨੰਗੇ ਆ, ਸਾਰੇ ਨੰਗੇ ਆ। ਇੱਕ ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਬਾਅਦ ਵਾਪਸ ਆ ਕੇ ਅਕਾਲੀ ਦਲ ਤੋਂ ਇਹ ਸਵਾਲ ਪੁੱਛੂੰਗਾ ਜ਼ਰੂਰ ਕਿ ਜਿਹੜੀ ਗੱਲ ਡਾਕਟਰ ਢਿੱਲੋਂ ਕਹਿ ਰਿਹਾ ਕਿ 48 ਕੇਸ ਆ ਜਿਹੜੇ ਉਹ ਬੀਜੇਪੀ ਨਾਲ ਜੁੜੇ ਬੰਦਿਆਂ 'ਤੇ ਉੱਥੇ ਦਰਜ ਹੈ ਕਿ ਇਹ ਸਭ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਿਹਨੂੰ ਧੰਨਵਾਦ ਕਰ ਰਿਹਾ? ਬ੍ਰੇਕ ਤੋਂ ਵਾਪਸ ਆ ਰਹੇ। 34 ਸਾਲ ਬਾਅਦ ਪਟਿਆਲਾ ਹਾਊਸ ਕੋਰਟ ਦਾ ਫੈਸਲਾ, ਪੀੜਤਾਂ ਜ਼ਖਮਾਂ 'ਤੇ ਕਿੰਨਾ ਮਲਮ ਲਾਏਗਾ? ਕੇ ਪੀ ਸਿੰਘ ਜੀ, ਮੈਂ ਇੱਕ ਪੁਆਇੰਟ ਜਿਹੜਾ ਇਹਦੇ 'ਚ ਕਰ ਲਾਉਣਾ ਚਾਹੁੰਦਾ। ਢਿੱਲੋਂ ਸਾਹਿਬ ਨੇ ਜਿਹੜਾ ਕਿਹਾ ਕਿ ਜਿਹੜੇ ਵੱਡੇ ਵੱਡੇ ਲੀਡਰ ਸੀ ਨਾ ਉਹਨਾਂ ਨੇ ਸੜਕਾਂ ਦੇ ਉੱਤੇ ਨਹੀਂ ਆਏ ਔਰ ਕੋਈ ਜਿਹੜਾ ਰਿਸਪੋਂਸੀਬਿਲਟੀ ਦੀ ਗੱਲ, ਰਿਸਪੋਂਸੀਬਿਲਟੀ ਮੈਂ ਕਹਾਂਗਾ ਇੱਕ ਲੀਡਰ ਸੀ ਜਿਹੜਾ ਜੋਤੀ ਬਾਸੂ, ਜਦੋਂ ਪਤਾ ਲੱਗਾ ਕਿ ਜਿਹੜਾ ਬੰਗਾਲ ਦੇ ਵਿੱਚ ਜਿਹੜਾ ਇਹ ਕੰਮ ਹੋਣ ਲੱਗਾ, ਉਸੇ ਵੇਲੇ ਜਿਹੜਾ ਬੰਗਾਲ ਦੇ ਵਿੱਚ ਗਿਆ
ਔਰ ਇੱਕ ਵੀ ਆਦਮੀ ਉੱਥੇ ਮਰ ਨਹੀਂ ਦਿੱਤਾ ਸੜਕਾਂ ਦੇ ਉੱਤੇ ਜੇ ਸਿਆਸਤਦਾਨ ਉਧਰ ਰਿਸਪੌਂਸਿਬਿਲਟੀ ਨਿਭਾਉਂਦੇ ਫੌਜ ਸੱਦ ਲਈ ਗਈ ਜੇ ਵਿਦ ਇਨ ਆਵਰਸ ਜਿਹੜੀ ਫੌਜ ਸੜਕਾਂ ਦੇ ਉੱਤੇ ਉਤਾਰ ਦਿੱਤੀ ਗਈ ਗੁਰਦੁਆਰੇ ਦੀ ਸਿਕਿਉਰਿਟੀ ਲਾ ਦਿੱਤੀ ਗਈ ਗੁਰਦੁਆਰਾ ਸਾਹਿਬ ਦੀ ਕਿਤੇ ਇੱਕ ਵੀ ਬੰਦਾ ਜਿਹੜਾ ਵਾ ਉੱਥੇ ਨਹੀਂ ਮਰਨ ਦਿੱਤਾ ਇੱਕ ਲੀਡਰ ਸੀ ਜਿਹਨੇ ਸਟੈਂਡ ਲਿਆ ਯਾਨੀ ਕਿ ਜੇ ਇਹੋ ਜਿਹੇ ਲੀਡਰ ਹੋਰ ਹੁੰਦੇ ਤਾਂ ਐਡਾ ਵੱਡਾ ਕਤਲੇਆਮ ਕਦੇ ਨਾ ਹੁੰਦਾ ਕਦੇ ਨਹੀਂ ਸੀ ਹੋਣਾ ਕਦੇ ਨਹੀਂ ਸੀ ਹੋਣਾ ਔਰ ਸਿੱਖ ਹੋਰ ਯਾਦ ਰੱਖਣ ਕਰੀ ਉਸ ਲੀਡਰ ਤੁਸੀਂ ਕਹਿੰਦੇ ਉਹਨਾਂ ਦੀ ਗੱਲ ਨਾ ਕਰੀਏ ਉਹਨਾਂ ਦੀ ਕਲਪੇਬਿਲਟੀ ਹੈ ਉਹਨਾਂ ਦੀ ਨਹੀਂ ਤੁਸੀਂ ਗੱਲ ਕਰੋ ਡੈਟ ਲੋ ਗੱਲ ਕਰੋ ਜ਼ਿੰਮੇਵਾਰੀ ਪਰ ਆਪਾਂ ਨਿੱਜੀ ਹਮਲੇ ਨਾ ਕਰੀਏ ਉਹਨਾਂ ਦੀ ਗੱਲ ਕਰੋ ਉਹਨਾਂ ਨੂੰ ਕਟਹਿਰੇ 'ਚ ਖੜਾ ਕਰੋ ਮੈਂ ਚਾਹੁੰਦਾ ਉਹਨਾਂ ਨੂੰ ਕਟਹਿਰੇ ਖੜਾ ਕੀਤਾ ਜਾਵੇ ਜਿਹੜੀ ਗੱਲਾਂ ਤੁਹਾਨੂੰ ਪਤਾ ਦੱਸੀਆਂ ਜਾਈਆਂ ਕੌਮ ਸ਼ੇਖਰ ਕੋਲ ਸਿੱਖ ਗਏ ਜਦੋਂ ਕਤਲੋਗਾਰਤ ਹੋ ਰਿਹਾ ਸੀ ਚੰਦਰ ਸ਼ੇਖਰ ਨੂੰ ਕਹਿਣ ਲੱਗੇ ਕਿਉਂਕਿ ਉਹਨੂੰ ਸਮਝਦੇ ਸੀ ਵੀ ਸਾਡਾ ਇਹ ਹੈਲਪ ਕਰੇਗਾ ਉਹਦਾ ਲਿਬਰਲ ਵਿਊ ਆ ਉਹ ਪਤਾ ਕੀ ਜਵਾਬ ਦਿੱਤਾ ਉਸਨੇ ਮੇਰਾ ਰਿਕਾਰਡਡ ਆਪਣੀ ਕਿਤਾਬ ਦੇ ਵਿੱਚ ਕਿ ਮੈਂ ਇੰਦਰਾ ਗਾਂਧੀ ਦੀ ਕ੍ਰਿਮੇਸ਼ਨ ਦੀ ਸੈਰੇਮਨੀ ਨੂੰ ਖਰਾਬ ਨਹੀਂ ਕਰਨਾ ਚਾਹੁੰਦਾ ਚੰਦਰ ਸ਼ੇਖਰ ਸਰ ਦਿਸ ਇਜ਼ ਹਿਸ ਸਟੇਟਮੈਂਟ ਸਰਵ ਸਾਹਿਬ ਦੀ ਔਰ ਆਰਐਸਐਸ ਕਾਡਰ ਵੀ ਸੜਕਾਂ ਤੇ ਆਇਆ ਜਿਹੜਾ ਸ਼ਾਮਲ ਹੋਇਆ ਡਾਕਟਰ ਢਿੱਲੋਂ ਅੱਜ ਸਿਖਾਰ ਸਾਹਿਬ ਇਸ ਪੈਨਲ ਦੇ ਵਿੱਚ ਬੈਠ ਕੇ ਗੱਲ ਕਹਿ ਰਿਹਾ ਕਿ ਸੰਗੀ ਵਿੱਚ ਸ਼ਾਮਲ ਸੀ ਕਿ ਬਿਲਕੁਲ ਬੀਜੇਪੀ ਦੇ ਆਗੂਆਂ ਤੇ ਉੱਥੇ ਐਫਆਈਆਰ ਦਰਜ ਹੈ ਕੀ ਹੈ ਤੁਸੀਂ ਕਿਹਨਾਂ ਨੂੰ ਧੰਨਵਾਦ ਕਰ ਰਹੇ ਹੋ ਫਿਰ ਸਰਵੇ ਸਾਹਿਬ ਜੀ ਮੈਂ ਵੇਖੋ ਅਸੀਂ ਤੱਕ ਧੰਨਵਾਦ ਕੋਰਟ ਦਾ ਹੀ ਕਰ ਰਹੇ ਹਾਂ ਕਿ ਉਹ ਨਹੀਂ ਕਰ ਰਹੇ ਅਸੀਂ ਜਿਹੜੀ ਗੱਲ ਕਰ ਰਹੇ ਹਾਂ ਪੜੋ ਜੀ ਸਾਬੀ ਸਾਹਿਬ ਨਾ ਇਦਾਂ ਨਹੀਂ ਚੱਲੂਗਾ ਤੁਹਾਡੇ ਮੁਤਾਬਕ ਚੱਲੂਗਾ ਕਿਹਦਾ ਧੰਨਵਾਦ ਕਰ ਰਹੇ ਹੋ ਪੜੋ ਇਹ ਮੈਨੂੰ ਕੁਐਸਚਨ ਟਵੀਟ ਪੜੋ ਤੁਸੀਂ ਸਰਵੇ ਸਾਹਿਬ ਪੜੋ ਟਵੀਟ ਆ ਪੜੋ ਅੱਠ ਧੰਨਵਾਦ ਕੀਤਾ ਜਾ ਰਿਹਾ ਆ ਪੜੋ ਧੰਨਵਾਦ ਕੋਰਟ ਦਾ ਕਰ ਰਹੇ ਹਾਂ ਆਪਾਂ ਜੀ ਗੱਲ ਨੂੰ ਇਦਾਂ ਪੜੋ ਧੰਨਵਾਦ ਕੀਤਾ ਜਾ ਰਿਹਾ ਉਹਨਾਂ ਕੁਐਸਚਨ ਕੀ ਧੰਨਵਾਦ ਇਹਨਾਂ ਨੂੰ ਤਾਂ ਮੇਜ ਆਈ ਨਾ ਤੁਸੀਂ ਇਹ ਨਾ ਇਹ ਗੱਲ ਦਾ ਕੁਐਸਚਨ ਲੈ ਲਓ ਜਾਣ ਦੀ ਗੱਲ ਦੋਨੋਂ ਜਵਾਬ ਦੇ ਦਿਓ ਦੇਖੋ ਢਿੱਲੋਂ ਸਾਹਿਬ ਜਿੱਥੇ ਤੱਕ ਗੱਲ ਕਰ ਰਹੇ ਨੇ ਠੀਕ ਹੈ ਮੈਂ ਗੱਲ ਨਾਲ ਸਹਿਮਤ ਹਾਂ ਜਿਹੜੀ ਡਿਊਟੀ ਉਸ ਟਾਈਮ 'ਤੇ ਭਾਵੇਂ ਕੋਈ ਕਿਸੇ ਪਾਰਟੀ ਦਾ ਸੀਗਾ ਭਾਵੇਂ ਬੀਜੇਪੀ ਦਾ ਸੀਗਾ ਭਾਵੇਂ ਕੋਈ ਹੋਰ ਪਾਰਟੀ ਦਾ ਸੀਗਾ ਜਿਹੜੀ ਡਿਊਟੀ ਨਿਭਾਉਣੀ ਬਣਦੀ ਸੀ ਉਹ ਲੀਡਰ ਨਹੀਂ ਨਿਭਾਈ ਗਈ ਇਸ ਗੱਲ ਮੈਂ 100% ਸਹਿਮਤ ਹਾਂ ਇਸ ਗੱਲ 'ਤੇ ਮੈਂ ਇਹ ਨਹੀਂ ਕਹਿੰਦਾ ਵੀ ਇੱਥੇ ਮੈਂ ਰਾਜਨੀਤੀ ਕਰੀ ਜਾਵਾਂ ਸਾਡੇ ਭਾਈਵਾਲ ਪਾਰਟੀ ਮੈਂ ਗੁਣ ਗਾਈ ਜਾਵਾਂ ਮੈਂ ਨਹੀਂ ਬਗਾਵਾਂਗਾ ਜਿੰਨਾ ਡਿਊਟੀ ਬੰਦੇ ਨਹੀਂ ਨਿਭਾਈ ਗਈ ਪਰ ਇਹ ਅੱਖਾਂ ਉੱਥੇ ਦਿਖਾਓ ਉੱਥੇ ਜਾ ਕੇ ਉਹਨਾਂ ਨੂੰ ਪਰ ਜਿਹੜੇ 48 FIR ਤੁਹਾਡੇ ਤੇ ਜਿਹੜੇ ਪਰ ਜਿਹੜੇ ਜਿਹੜੇ ਸ਼ਰੇਆਮ ਸਾਹਮਣੇ ਆ ਗਏ ਆ ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਟਵੀਟ ਤੁਸੀਂ ਦਿਖਾ ਰਹੇ ਹੋ ਇਹਨੇ ਉਸ ਦਿਨ ਹੁਣੇ ਜਿਹੜਾ ਪਿਛਲੇ ਦਿਨ ਹੀ ਹੋਇਆ ਵਿਧਾਨ ਸਭਾ ਸੈਸ਼ਨ ਉਹਦੇ ਵਿੱਚ ਅੱਜ ਰਿਕਾਰਡਿੰਗ ਉਹਨੇ ਖੁਦ ਕਿਹਾ ਵੀ ਮੈਂ ਅਗਲੇ ਦਿਨ ਉੱਥੇ ਪਹੁੰਚ ਗਿਆ ਤੇ ਉਹਦੇ ਲੋਕੀ ਨਾਂ ਲੈ ਰਹੇ ਜਗਦੀਸ਼ ਟਾਈਟਲ ਦਾ ਚਕੈਲ ਭਗਤ ਦਾ ਤੇ ਇਹਦਾ ਸੱਜਣ ਕੁਮਾਰ ਦਾ ਤੇ ਇਹ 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 ਇੱਕ ਵਿਧਾਨ ਸਭਾ 'ਚ ਆਪ ਕਹਿ ਰਹੇ ਨੇ ਟਾਈਟਲ ਦਾ ਜ਼ਿਕਰ ਨਹੀਂ ਕਰਦੇ ਬਿਲਕੁਲ ਟਾਈਟਲ ਦਾ ਜ਼ਿਕਰ ਨਹੀਂ ਕਰਦੇ ਟਾਈਟਲ ਦਾ ਜ਼ਿਕਰ ਨਹੀਂ ਕਰਦੇ ਤਰਨ ਦਾ ਸ਼ਾਸਤਰੀ ਦਾ ਨਾਮ ਲੈ ਰਹੇ ਆ ਅਰਜੁਨ ਦਾ ਨਾਮ ਲੈ ਰਹੇ ਆ ਚਲੋ ਜੀ ਤੁਹਾਨੂੰ ਭੁੱਲ ਜਾਂਦਾ ਠੀਕ ਆ ਉਹ ਲੈ ਰਹੇ ਉਹਨਾਂ ਲਏ ਉਹ ਆਪ ਵਿੱਚ ਗਵਾਹ ਨੇ ਜਿਹਨਾਂ ਲੈ ਰਹੇ ਨੇ ਜਿਹੜੇ ਚਿਹਰੇ ਸਾਹਮਣੇ ਆ ਗਏ ਜਿਹੜੇ ਚਿਹਰੇ ਉਹਨਾਂ ਦੇ ਇਹ ਵੀ ਗੱਲ ਵੇਖੋ ਕਾਂਗਰਸ ਨੇ 93-84 ਤੋਂ ਬਾਅਦ 93 ਵਿੱਚ ਜਾ ਕੇ ਪਹਿਲੀ FIR ਦਰਜ ਕੀਤੀ ਉਸ ਤੋਂ ਬਾਅਦ ਜਿਸ ਟਾਈਮ 'ਤੇ ਬੀਜੇਪੀ ਦੀ ਗਵਰਨਮੈਂਟ ਬਣੀ ਜਦੋਂ ਵਾਜਪੇਈ ਬਣੇ ਉਸ ਟਾਈਮ 'ਤੇ ਉਹਨਾਂ ਨੇ ਨਹੀਂ ਪਰ ਉਸ ਵੇਲੇ ਅਕਾਲੀ ਦਲ ਨੇ ਰੋਲ ਅਦਾ ਕੀਤਾ ਨਾਨਾਵਾਦੀ ਕਮਿਸ਼ਨ ਬਣਾਇਆ ਗਿਆ ਉਸ ਟਾਈਮ 'ਤੇ ਫਿਰ ਇਹਨੂੰ ਓਪਨ ਕਰਨ ਦੀ ਕੋਸ਼ਿਸ਼ ਕੀਤੀ ਜਦੋਂ ਤੱਕ ਫਿਰ 10 ਸਾਲ ਫਿਰ ਕਾਂਗਰਸ ਰਾਜ ਆ ਗਿਆ ਇਹ ਕੇਸ ਬੰਦ ਹੋ ਗਏ ਆ ਹੁਣ ਜਦੋਂ ਦੁਬਾਰਾ ਸਿੱਟ ਬਣੀ ਆ ਜਿਹੜੀ ਗੱਲ ਤੁਸੀਂ ਪਹਿਲਾਂ ਵੀ ਕੀਤੀ ਆ ਸ਼ੁਰੂਆਤ ਮੈਂ ਧੰਨਵਾਦ ਕਰਦਾ ਇਸ ਗੱਲ 'ਤੇ ਕੇਜਰੀਵਾਲ ਸਾਹਿਬ ਦਾ ਉਸ ਤੋਂ ਬਾਅਦ ਇਸ ਸਿੱਟ ਨੂੰ ਨਾਲ ਸੈਂਟਰ ਦੀ BJP ਕਦੇ ਭਾਈਵਾਲ ਪਾਰਟੀ ਸੀਗੀ ਇਹਨਾਂ ਨੇ ਬਹਿ ਕੇ ਉਸ ਸਿੱਟ ਨੂੰ ਲਾਗੂ ਕੀਤਾ ਉਸ ਸਿੱਟ ਦਾ ਜੇ ਰਿਜ਼ਲਟ ਆ ਜਿਹੜਾ ਸਾਹਮਣੇ ਆਇਆ ਨਾ ਕਿ ਕਿਸੇ ਹੋਰ ਪਾਰਟੀ ਦਾ ਰਿਜ਼ਲਟ ਆ ਮੈਂ ਗੱਲ ਕਹਿਣੀ ਚਾਹਾਂਗਾ ਪਰ ਉਸ ਮੌਕੇ 'ਤੇ ਜਿਹੜੀ ਮੈਂ ਕੁਐਸਚਨ ਇਹਦਾ ਕੀਤਾ ਸੀ ਢਿੱਲੋਂ ਸਾਹਿਬ ਉਸ ਗੱਲ ਨਾਲ ਵੀ ਸਹਿਮਤ ਹਾਂ ਵੀ ਉਸ ਮੌਕੇ 'ਤੇ ਜਿਹੜੀ ਡਿਊਟੀ ਇਹਨਾਂ ਦੀ ਬਣਦੀ ਸੀਗੀ ਉਹ ਕਿਸੇ ਨੇ ਵੀ ਐਜ ਏ ਮੈਂ ਇਨਸਾਨੀਅਤ ਤੌਰ 'ਤੇ ਜਿਹੜੀ ਬਣਦੀ ਸੀ ਕਿਸੇ ਵੀ ਧਰਮ ਦਾ ਹੋਏ ਕਿਸੇ ਵੀ ਕੌਮ ਦਾ ਹੋਏ ਉਹ ਨਹੀਂ ਨਿਭਾਈ ਗਈ ਕਿ ਭਾਵੇਂ ਕਿਸੇ ਵੀ ਪਾਰਟੀ ਦਾ ਸੀਗਾ ਠੀਕ ਹੈ ਸਲਾਣਾ ਸਾਹਿਬ ਹੁਣ ਇਸ ਪੂਰੇ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਕਿਉਂਕਿ ਆਮ ਆਦਮੀ ਪਾਰਟੀ ਨੂੰ ਤੁਸੀਂ ਕਹਿ ਰਹੇ ਹੋ ਕਿ ਰਾਹ ਦਿਖਾਇਆ ਹੈਗਾ ਆਮ ਆਦਮੀ ਪਾਰਟੀ ਇਸ ਪੂਰੇ ਮਾਮਲੇ 'ਚ ਇਹਨਾਂ ਕੇਸਿਸ ਨੂੰ ਇਕੱਲੇ ਹੀ ਅੱਗੇ ਪਰਸੂ ਕਰੇਗੀ ਜਾਂ ਤੁਸੀਂ ਸਾਂਝੇ ਇਕੱਠੇ ਹੋਵੋਗੇ ਇੱਕ ਮੰਚ 'ਤੇ ਕਿ ਨਹੀਂ ਹੋ ਸਕਦੀ ਸਹਿਮਤੀ ਇਹਨਾਂ ਕੇਸਾਂ 'ਤੇ ਦੇਖੋ ਇਹਨਾਂ ਕੇਸਾਂ ਨੂੰ 23 ਜਥੇਬੰਦੀਆਂ ਲੜਦੀਆਂ ਨੇ ਠੀਕ ਹੈ ਉਹ 'ਚ ਆਮ ਆਦਮੀ ਪਾਰਟੀ ਅਤੇ ਸਾਡੇ MLA ਜਿਹੜੇ ਫੂਲਕਾ ਜੀ ਮੋਹਰੀ ਰੋਲ ਅਦਾ ਕਰ ਰਹੇ ਨੇ ਔਰ ਉਹ ਕਰਦੇ ਰਹਿਣਗੇ ਆਮ ਆਦਮੀ ਪਾਰਟੀ MLA ਹੈਗੇ ਉਹ ਸਜਾਵਾਂ ਦਵਾਉਣ ਲਈ ਆਮ ਆਦਮੀ ਪਾਰਟੀ ਉੱਥੇ ਸਿੱਖਾਂ ਦੇ ਨਾਲ ਪਲੇਟਫਾਰਮ ਤੇ ਇਕੱਠੇ ਹੋਇਆ ਜਾ ਸਕਦਾ ਇਸ ਮਾਮਲੇ 'ਚ ਹੋਇਆ ਜਾ ਸਕਦਾ ਪਹਿਲ ਕੌਣ ਕਰੂਗਾ ਸਲਾਣਾ ਸਾਹਿਬ ਮੈਂ ਬਹੁਤ ਸੰਜੀਦਗੀ ਵਾਲਾ ਸਵਾਲ ਕਰ ਰਿਹਾ ਮੈਂ ਇਸ ਕਰਕੇ ਸਵਾਲ ਨਹੀਂ ਕਰ ਰਿਹਾ ਕਿ ਮੈਂ ਸਟੂਡੀਓ 'ਚ ਬੈਠਾ ਅਤੇ ਅਸੀਂ TRP ਲਈ ਕੰਮ ਕਰਦੇ TRP ਲਈ ਕੰਮ ਨਹੀਂ ਕਰਦੇ ਅਸੀਂ ਇਹ ਸਵਾਲ ਬੜੀ ਸੰਜੀਦਗੀ ਨਾਲ ਕਰਦੇ ਹਾਂ ਜੇ ਤੁਸੀਂ ਸਾਰਿਆਂ ਨੇ ਇਕੱਠੇ ਹੋਣਾ ਹੋਵੇ ਸਪੈਸ਼ਲੀ ਇਸ ਕੇਸ ਦੇ ਲਈ ਤਾਂ ਕਿਵੇਂ ਇਕੱਠੇ ਹੋਇਆ ਜਾ ਸਕਦਾ ਦੇਖੋ ਇਹ ਇਹਦਾ ਫੈਸਲਾ ਸੀਨੀਅਰ ਲੀਡਰਸ਼ਿਪ ਕਰ ਸਕਦੀ ਹੈ ਸਲਾਣਾ ਉਰੇ ਬੈਠ ਕੇ ਨਹੀਂ ਕਰ ਸਕਦਾ ਲੇਕਿਨ ਸਲਾਣਾ ਸਾਹਿਬ ਦੀ ਪਾਰਟੀ 'ਚ ਗੱਲ ਕਰ ਸਕਦੇ ਹਾਂ ਕਰ ਸਕਦੇ ਹਾਂ ਸਲਾਣਾ ਸਾਹਿਬ ਦੀ ਪਾਰਟੀ ਨੂੰ ਕਹਿ
कह सकते हैं कि नहीं कह सकते कह सकते लेकिन बिल्कुल लेकिन जेड़े केस ने जेड़े वकीलों के पैनल लंबे समय तो लड़ रहे प्रसू कर रहे हैं कर रहे लेकिन जे सरकार भावें केंद्र च कांग्रेस की हुई चाहे जनता दल की हुई चाहे जनता पार्टी की हुई चाहे बीजेपी की हुई उन्होंने एक एक मकसद है सिखा इंसाफ ना दवा ठीक है मैं आ रहा थोड़े को वापस कोहली साहब तुम किस केस के अपनी लड़ाई लड़ते पे हो एक जड़ी गल इन्होंने की है कि कांग्रेस हो बीजेपी हो कोई नहीं चाहता सिखा इंसाफ दे इस वाक रखते बिल्कुल इस तरह ये मसला इन्होंने बनाए रखना है क्योंकि ये मसले के नाल राजनीतिक रोटियां जिहड़ियां सिकनियां बड़ियां आसान ने तुसीं अज दे फैसले नूं तां नहीं सियासी चश्मे नाल देखना चाहुंदे नहीं नहीं मैं कदे वी इह जिहड़ा इंसानियत दा कत्ल होया इहनूं कदे वी मैं पोलीटिकल जां नहीं बनाना चाहुंदा क्योंकि असीं चाहुंदे हां कि जिहड़े मर गए हैं मार दिते गए हैं नहीं तुसी नहीं बनाना चाहुंदे कोहली साहब तुसी उन्होंने उठ के इंसाफ नहीं मंगना तुसी नहीं बनाना चाहुंदे इंसाफ ते असीं मंगना कई लोग चर्चा कई लोग चर्चा करदे पए आ हुण चोणां नेड़े आ गईआं नजदीक आदे विक्टम किए जाते जेडे कदी पूरे नहीं होंगे और एहजे केस शुरू किए जाते जेडे कदी अज तक लड़ाई पहुंची है आखिरी सवाल तो लेना मेरी लड़ाई तो इस तरह जी की द्वारका कोर्ट तो चली हाई कोर्ट च पहुंची तो हाई कोर्ट चो हुण सुप्रीम कोर्ट च हैगी है ये दिसंबर की कोई भी डेट लगेगी वैसे पहले तो डेट लग चुकी सी लेकिन हुण रीशेड्यूल सज्जन कुमार दा केस है हाँ जी ये सज्जन कुमार दा केस है और मैं ओदा ओदे च हुण की बाकी रहंदा उन्नी जी दस्सियो जिन्नी तुसीं दस सकदे हो इस तरह जी उन्हां दस्सियो जिहड़ियां ओदे विच ये हैगा कि वो इन्वेस्टिगेशन दे विच किसी तरह दा भी सहयोग नहीं कर रहा ओदा जिहड़े भी गल पुछी जांदी है ओदे कोल तीन चार ही आंसर होंदे एक ते मैनूं याद नहीं मनो मैं उत्थे मौजूद नहीं सीगा मैं सोच के दसांगा असी चाहते हैं कि इनू इमीडिएट गिरफ्तार करके जिहड़ी तहकीकात की जाए ताकि दुध का पानी दुध का दुध ते पानी अदालत तो उम्मीद हैगी हाँ जी अदालत तो उम्मीद हैगी बिल्कुल जी इस तरह कि मैं मरदे दम तक जस्टिस की उम्मीद रखांगा ना उम्मीद कभी नहीं होगा क्योंकि असी लोकतंत्र देश विच रहने हैं और वो साडा हक भी है उम्मीदां है जिंदा है डॉक्टर हाँ जी नहीं मैं दाद दिना कोहली साहब नूं और मैं इन्हां दी बहुत इन्हां नाल सिंपथी करदा कि इन्होंने बड़ी लंबी लड़ाई और एडे बड़े सफरिंग दे थ्रू विच दी नंगे आ बेचारे ये मेरी इन्हां नाल 100% हमदर्दी आ गुरु करे इन्हां नूं जित होवे इस केस दे विच यही मैं कर सकदा इस तों वध नहीं हुण अज दा एक बहुत बड़ी खबर आ के पी जी मिस्टर दोबल सिक्योरिटी एडवाइजर टू द प्राइम मिनिस्टर ऑफ इंडिया बहुत वड्डी पोजिशन आ उहदी मतलब प्रोटोकॉल चाहे वह चीफ जस्टिस तो घट हो पर उदी पावर ते उदी अथॉरिटी जिहड़ी आ बहुत बड़ी है गवर्नमेंट है गवर्नमेंट यस वकील साहब ने बड़ी सोहनी उस दे उत्ते बड़े संगीन रिश्वत दे हेरा फेरी दे ठगी ठोरी दे इल्जाम लग चुके और उदा कोई जवाब जिहड़ा है पाएदार नहीं उस बंदे ने सिखां दे खिलाफ पंजाब दे विच भी और पंजाब तो बाहर भी बड़े षडयंत्र रचे आ बड़े मतलब बहरूपीए बन के उन्हें बड़िया कॉन्सपीरेसी कीतियां और इस दे विच भी मैं थोड़े राही अपील करदा दिल्ली के वकीलों के ओ बड़ी संजीदगी नाल इस बंद शिद्दत ते संजीदगी नाल इस बंदे की पैरवाई करन और इहदे खिलाफ पूरा मतलब केस बना के हाई कोर्ट सुप्रीम कोर्ट जिन्ना भी लग सकदा है उन्हां दे नाल कोई संबंध है इहदे नाल पूरा संबंध है सारे सिखां दे ओरे बाबा मैं समझना चाहुंदा मैं साडे दर्शक समझना चाहुंदे मैं तुहानूं दस्सां 1984 ਦਾ ਜਿਹੜਾ ਦਰਬਾਰ ਸਾਹਿਬ ਤੇ ਹੋਇਆ ਘਟਨਾਕ੍ਰਮ ਉਸ ਦੇ ਵਿੱਚ ਉਹ ਬਹਿਰੂਪੀਆ ਬਣ ਕੇ ਕੇਸ ਉੱਥੇ ਇੱਕ ਜਰਨਲਿਸਟ ਦੇ ਤੌਰ ਤੇ ਰਹਿੰਦਾ ਸੀ ਅੰਮ੍ਰਿਤਸਰ 'ਚ ਉੱਥੋਂ ਰੋਜ਼ਾਨਾ ਡੇਲੀ ਉਹ ਆਪਣੀ ਇਨਫੋਰਮੇਸ਼ਨ ਭੇਜਦਾ ਸੀ ਉਸ ਬੰਦੇ ਨੇ ਹਥਿਆਰ ਅੰਦਰ ਭੇਜੇ ਆ ਦਰਬਾਰ ਸਾਹਿਬ ਦੇ ਵਿੱਚ ਔਰ ਉਸ ਬੰਦੇ ਨੇ ਦਿੱਲੀ ਅਤੇ ਦਿੱਲੀ ਤੋਂ ਬਾਹਰ ਜਿਹੜਾ ਸਿੱਖਾਂ ਦਾ ਕਤਲੋਗਾਰਤ ਕਰਾਇਆ ਪਿੱਛੇ ਉਹ ਸੀ He was behind the scene. KP Singh ji. ਉਹਨਾਂ ਤੋਂ ਵਕੀਲ ਸਾਹਿਬ ਬੜੀ ਇੰਪੋਰਟੈਂਟ ਗੱਲ ਕੀਤੀ ਹੈ ਫਟਾਫਟ ਜਵਾਬ ਦਿਓ ਨਹੀਂ ਮੈਂ ਤਾਂ ਉਹਨਾਂ ਨੇ ਤਾਂ ਆਪਣੀ ਗੱਲ ਕਹਿ ਦਿੱਤੀ ਮੈਂ ਉਸ ਗੱਲ 'ਚ ਨਹੀਂ ਆਉਣਾ ਮੈਂ ਤਾਂ ਦੂਸਰੀ ਗੱਲ ਦੇ ਵਿੱਚ ਆਉਣਾ ਜਿਹੜਾ ਤਾਂ ਪਹਿਲਾਂ ਤਾਂ ਕੋਹਲੀ ਸਾਹਿਬ ਐਡੀ ਵੱਡੀ ਲੜਾਈ ਇਹਨਾਂ ਨੇ ਲੜੀ ਹੈ ਸਿਰ ਝੁਕਦਾ ਇਹਨਾਂ ਦੇ ਸਾਹਮਣੇ ਅਜੇ ਵੀ ਲੜ ਰਹੇ ਨੇ ਜਿਹੜੀ ਦੂਸਰੀ ਗੱਲ ਕੋਹਲੀ ਸਾਹਿਬ ਨੇ ਕਹੀ ਸੀ
कि वह जो कोपरेट नहीं कर रहा है इनवैसिगेशन दोषी जोड़ा वा उन्हें कोपरेट नहीं करना होंगे दोषी ने अपने खिलाफ अपना केस नहीं तैयार करना होंगे ये जिम्मेवारी पुलिस की प्रोसीक्यूशन की गवर्नमेंट की है ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਉਹਦੇ ਖਿਲਾਫ ਜ਼ਿੰਮੇਵਾਰੀ ਕਿਵੇਂ ਤੈਅ ਹੋਣੀ ਹੈ ਬਾਟ ਸਾਹਿਬ ਜਦੋਂ ਪੋਲੀਗ੍ਰਾਫੀ ਟੈਸਟ ਵਾਲੀ ਮਸ਼ੀਨ ਖਰਾਬ ਹੋ ਜਾਵੇ ਜਦੋਂ ਮੈਡੀਕਲ ਵਾਲੀਆਂ ਪਲੀਆਂ ਵਿੱਚ ਪਾ ਦਿੱਤੀਆਂ ਜਾਣ ਉਹ ਫਿਰ ਕਿਵੇਂ ਸਿਸਟਮ ਕੰਮ ਕਰੂਗਾ ਬਾਟ ਸਾਹਿਬ ਜੇ ਨੀਅਤ ਹੋਵੇ ਨਾ ਤਾਂ ਮਸ਼ੀਨ ਗਵਾਹ ਜਦੋਂ ਕਹਿਣ ਸਾਨੂੰ ਸੁਰੱਖਿਆ ਨਹੀਂ ਦਿੰਦੇ ਤੁਸੀਂ ਉਦੋਂ ਕਿਵੇਂ ਹੋਊਗਾ ਗਵਾਹ ਕਰੋ ਨਹੀਂ ਨਿਕਲ ਸਕਦੇ ਗਵਾਹ ਭੱਜ ਰਹੇ ਆ ਜਦੋਂ ਨੀਅਤ ਰੱਖਿਆ ਚਾਹੀਦੀ ਹੈ ਇਹ ਸਰਕਾਰਾਂ ਦੀ ਜਿੰਨੀਆਂ ਵੀ ਗਵਾਹ ਕਹਿੰਦੇ ਆ ਉਹਨਾਂ ਨੂੰ ਜੱਜ ਸਿਕਿਉਰਿਟੀ ਦੇ ਰਹੇ ਆ ਸਾਨੂੰ ਨਹੀਂ ਦੇ ਰਹੇ ਮੰਨੋ ਪਹਿਲੇ ਸਿਕਿਉਰਿਟੀ ਮਿਲੀ ਹੋਈ ਸੀ ਪਹਿਲੇ ਮੰਨੋ ਸਿਕਿਉਰਿਟੀ ਮਿਲੀ ਹੋਈ ਸੀ ਜਿਸ ਤਰ੍ਹਾਂ ਇਹ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਆਈ ਚੌਥੇ ਦਿਨ ਮੇਰੇ ਕੋਲ ਸਿਕਿਉਰਿਟੀ ਵਾਪਸ ਲੈ ਲਈ ਬਹੁਤ ਹੀ ਸ਼ਰਮ ਦੀ ਗੱਲ ਹੈ ਬਹੁਤ ਬਹੁਤ ਧੰਨਵਾਦ ਕੋਹਲੀ ਸਾਹਿਬ ਤੁਹਾਡਾ ਤੁਸੀਂ ਜਿਸ ਤਰੀਕੇ ਨਾਲ ਸਾਰੀਆਂ ਗੱਲਾਂ ਦੱਸੀਆਂ ਹੈਗੀਆਂ ਅਸੀਂ ਸੋਚ ਕੇ ਕੁਝ ਵੀ ਨਹੀਂ ਬੋਲ ਪਾ ਰਹੇ ਕਿਉਂਕਿ 34 ਸਾਲ ਪਹਿਲਾਂ ਤੁਸੀਂ ਹਟਾਇਆ ਤੁਹਾਨੂੰ ਪਤਾ ਹੈਗਾ ਅਸੀਂ ਤਾਂ ਤੁਹਾਨੂੰ ਤਿੱਖੇ ਸਵਾਲ ਵੀ ਕਰ ਲੈਂਦੇ ਕਈ ਵਾਰ ਕੋਹਲੀ ਸਾਹਿਬ ਮਾਫ਼ ਕਰਨਾ ਬਾਕੀ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ 34 ਸਾਲ ਬਾਅਦ ਇੱਕ ਫੈਸਲਾ ਆਇਆ ਤਸੱਲੀ ਉਦੋਂ ਹੀ ਹੋਵੇਗੀ ਜਦੋਂ ਤਸਵੀਰਾਂ ਜਿਨ੍ਹਾਂ ਦੀਆਂ ਚੱਕ ਕੇ ਪ੍ਰਦਰਸ਼ਨ ਕੀਤੇ ਜਾਂਦੇ ਆ ਤਸਵੀਰਾਂ ਜਿਨ੍ਹਾਂ ਦੀਆਂ ਅੱਗੇ ਰੱਖ ਕੇ ਮੁਜ਼ਾਹਰੇ ਕੀਤੇ ਜਾਂਦੇ ਆ ਜਿਨ੍ਹਾਂ 'ਤੇ ਸਿਆਸਤ ਕੀਤੀ ਜਾਂਦੀ ਆ ਉਹਨਾਂ ਨੂੰ ਜੇਲ੍ਹ 'ਚ ਡੱਕੋਗੇ ਤਾਂ ਹੀ ਤਸੱਲੀ ਹੋਵੇਗੀ ਸਵਾਲ ਇੱਕੋ ਹੀ ਬਾਕੀ ਰਹਿ ਜਾਂਦਾ ਹੈਗਾ ਕਿ ਜਦੋਂ ਸਿਆਸੀ ਪਾਰਟੀਆਂ ਇੱਕ ਦੂਜੇ 'ਤੇ ਇਲਜ਼ਾਮ ਤਰਾਸ਼ੀਆਂ ਕਰਦੀਆਂ ਉਦੋਂ ਸਿਰਫ ਵੋਟਾਂ ਦੀ ਖੇਤੀ ਹੁੰਦੀ ਹੈ ਤੁਹਾਡੀ ਗੱਲ ਨਹੀਂ ਹੁੰਦੀ ਕਿ ਅਸੀਂ ਚਾਹੁੰਦੇ ਹਾਂ ਜੇ ਸੰਜੀਦਗੀ ਨਾਲ ਤੁਹਾਡੇ ਮਾਮਲੇ ਲੜੇ ਜਾਂਦੇ ਤਾਂ ਹੁਣ ਨੂੰ ਸਾਨੂੰ ਇਹ ਸਵਾਲ ਨਾ ਪੁੱਛਣਾ ਪੈਂਦਾ ਕਿ ਸਿਰਫ ਦੋ ਨੂੰ ਸਜ਼ਾ ਮਿਲੀ ਆ ਬਾਕੀਆਂ ਨੂੰ ਕਦੋਂ ਇਹ ਸਵਾਲ ਜੇ ਪੁੱਛਣਾ ਪੈ ਰਿਹਾ ਤਾਂ ਸਾਡੀ ਸਾਰਿਆਂ ਦੀ ਨਾਕਾਮੀ ਹੈਗੀ ਆ ਤਾਂ ਮੈਂ ਇਸ ਮੰਚ 'ਤੇ ਬੜੀ ਜ਼ਿੰਮੇਵਾਰੀ ਨਾਲ ਗੱਲ ਕਹਿ ਰਿਹਾ ਕਿ ਮੀਡੀਆ ਦੀ ਵੀ ਜ਼ਿੰਮੇਵਾਰੀ ਹੈਗੀ ਆ ਜੇ ਮੀਡੀਆ ਇਸ ਵਿੱਚ ਵਧੀਆ ਰੋਲ ਨਿਭਾਉਂਦਾ ਤਾਂ ਸ਼ਾਇਦ ਅੱਜ ਇਹ ਚਰਚਾ ਨਾ ਕਰਨੀ ਪੈਂਦੀ ਅੱਜ ਇਹ ਬਹਿਸ ਨਾ ਕਰਨੀ ਪੈਂਦੀ ਉਸ ਵਿੱਚ ਜੇ ਬਾਕੀ ਸਿਸਟਮ ਦੋਸ਼ੀ ਹੈਗਾ ਤਾਂ ਮੀਡੀਆ ਵਾਲਾ ਜਿਹੜਾ ਹਿੱਸਾ ਹੈਗਾ ਉਹਦੇ ਵਿੱਚੋਂ ਕੁਝ ਹਿੱਸਾ ਉਹ ਵੀ ਦੋਸ਼ੀ ਹੈਗਾ ਉਹ ਵੀ ਆਪਦੇ ਆਪ 'ਤੇ ਨਜ਼ਰਸਾਨੀ ਕਰਨ ਉਹ ਕਿਹੜੀ ਅਦਾਲਤ ਦੇ ਵਿੱਚ ਜਾ ਕੇ ਆਪਦਾ ਕੇਸ ਲੜਨਗੇ ਆਪਦਾ ਮੂੰਹ ਸ਼ੀਸ਼ੇ 'ਚ ਦੇਖ ਲਿਓ ਪਤਾ ਲੱਗ ਜੂਗਾ ਤੁਸੀਂ ਕੀਤਾ ਕੀ ਹੈ ਬਹੁਤ ਧੰਨਵਾਦ